قبر، موت، حشر، برزخ، قیامت، جنت اور دوزخ، یہ عنوانات دے پیش نظر پہلی دفعہ ریکارڈنگ ہو رہی اور یہ چوتھا پروگرام ہے۔ موت اور موت دی حقیقت تسی مسلسل تین جمعے سماعت فرمایا، اج عالمی برزخ دے بارے وچ کچھ عرض کرنا چاہنا۔ قبر اور قبر دیاں اندر والیاں منزلیں چ کی ہوندا ہے، یہ بارے چ امام الانبیاء صلی اللہ علیہ وآلہ وسلم نے ترمذی شریف دی حدیث ہے، قال قال رسول اللہ صلی اللہ علیہ وسلم ما رأیت منظرا قط الا القبر افزع منه۔ امام الانبیاء نے فرمایا کہ قبر تو زیادہ قبرات والی منزل میں نہیں دیکھی۔ ہاں اگر غور کرو تو حضور دا فرمان ہے کہ قبر نالوں اوکھی منزل قبرات والی، سرکار دو عالم فرماندے نے میری نظر وچ قبر تو ود کے قبرات والی منزل، اگرچہ حشر قبر نالوں کروڑا درجے مشکل ہے، لیکن حشر دے میدان چ لوکی کٹھے ہون گے لیکن قبر اپنی اپنی۔ اس لیے حضور نے فرمایا قبر تو زیادہ گھبراہٹ والی منزل نہیں۔ پھر فرمایا یا اخوانی لمثل ھذا فاعدوا، غلامو اس اوکھی منزل واسطے تیاری کرو، یہ جڑی منزل مشکل ہے قبر دی دے واسطے فاعدوا تیاری کرو۔ پھر فرمایا انما القبر روزۃ من ریاض الجنہ اور حفرۃ من حفر النار، سرکار نے فرمایا یا قبر جنت دیا باغاں وچوں ایک باغ بن جاندا ہے، غور کیتا جی، تے یا جنت دے باغاں دی بجائے دوزخ دے ٹویاں وچوں ایک ٹویا بن جاندا ہے۔ یہ بنا کے تو سوچ کے دنیا وچ جانا ہے کہ قبر تیری یا روزہ تم نے ریاض الجنہ، یعنی جنت دیا باغاں وچوں ایک، بہت مشکل جا جی موضوع ہے کیونکہ علماء مولوی حضرات اس پاسے لاؤں دے نہیں، یا اے جنت دیاں باغاں وچوں قبر ایک، بولو جنہاں نے جانا ہے وہ بولو، جنہاں دا پروگرام بھی کساڑن کی لوڑ ہے قبراں نال، اساں کیڑا مرنا ہے کوئی، وہ بالکل چپ رہو، یعنی قبر یا جنت دا باغ بن جاندی ہے تے یا دوزخ دا ٹویا بن جاندی ہے، سیدھی بات ہے نا۔ حضور نے فرمایا مشکل کاٹی ہے دے واسطے بولو تیاری کرو۔ اور سورہ ابراہیم دی 27 آیت 13 سپارہ میں پڑھیا ہے، اللہ دا یثبت اللہ الذین آمنوا، اللہ ثابت قدم رکھے گا ایمان والے، غور کرنا جی قبر دی منزل دے بارے چ، اللہ ایمان والے ثابت قدم رکھدا بالقول ثابت، ایک پکی گل نال اور محکم کلمے نال، کلمہ توحید نال، فی الحیات دنیا دی زندگی اچ وی و فل آخرہ تے دنیا تو بعد جڑی زندگی آنی ہے قبر دی یا حشر دی، وہ اللہ ثابت قدم رکھدا ہے تے رکھے گا، یعنی دنیا دی زندگی چ اللہ پکیاں رکھدا ہے تے قیامت دی زندگی چ اللہ پکیاں، تھوڑے نال ساتھ دیو تمہید مکمل آن دیو۔ اے دا شان نزول کی ایک کمال، سورت دا نام بھی سورہ ابراہیم اور میرے نبی دا بیٹا انہاں دا نام بھی حضرت ابراہیم علیہ السلام، ماریا قبطیہ رضی اللہ تعالیٰ عنہ ام المومنین دی گود چوں بیٹا پیدا ہویا میرے نبی دا، جدا نام کی سی حضرت، بولو بولو نبی دے پتر دا نام لیا کرو، اے فاطمہ دا ویر سی، سبحان اللہ کہو، حضرت ابراہیم، انہاں دا انتقال ہو گیا
ਦੋ ਮਹੀਨਿਆਂ ਤੋਂ ਬਾਅਦ ਛੋਟੀ ਜਿਹੀ ਉਮਰ ਸੀ ਸਰਕਾਰ ਦੀ, ਜਾਂ 90 ਦਿਨ ਕਹਿੰਦੇ ਨੇ ਜਾਂ 2 ਮਹੀਨੇ ਕਹਿੰਦੇ ਨੇ, ਹਜ਼ੂਰ ਨੇ ਜਦੋਂ ਕਬਰ 'ਚ ਦਫ਼ਨ ਕੀਤਾ ਆਪਣੇ ਲਖਤੇ ਜਿਗਰ ਨੂੰ, ਤਵੱਜੋ, ਅਤੇ ਇਮਾਮੁਲ ਅੰਬਿਆ ਨੇ ਕਬਰ 'ਤੇ ਖੜਿਆ ਹੋ ਕੇ ਅਸ਼ਕਾਂ ਦੀ ਲੜੀ ਬਹਾ ਦਿੱਤੀ, ਅੱਖਾਂ 'ਚੋਂ ਆਂਸੂ ਸ਼ੁਰੂ ਹੋ ਗਏ। ਫਰਮਾਨ ਲੱਗੇ, ਬੇਟਾ ਤੇਰੇ ਹੀ ਦੁਨੀਆਂ 'ਚੋਂ ਜਾਣ ਦਾ ਮੁਹੰਮਦ ਨੂੰ ਬੜਾ ਗਮ ਹੈ ਸੱਲੱਲਾਹੁ ਅਲੈਹਿ ਵਸੱਲਮ, ਲੇਕਿਨ ਮੈਂ ਕੋਈ ਇਹੋ ਜਿਹੀ ਗੱਲ ਨਹੀਂ ਕਹਿੰਦਾ ਜਿਹਦੇ ਨਾਲ ਅੱਲਾ ਨਾਰਾਜ਼ ਹੋਵੇ, ਸਵਾਏ ਇਹਦੇ ਕਿ ਇੰਨਾ ਲਿਲਾਹੇ ਵਾ ਇੰਨਾ ਇਲੈਹੇ। ਗੱਲ ਗੌਰ ਨਾਲ ਅਗਲੀ ਸੁਣਨਾ ਲਈਏ, ਔਰ ਇਹ ਸ਼ਰ ਸਦੂਰ ਵਿੱਚ ਮੈਂ ਪੜ੍ਹ ਕੇ ਆਇਆ ਜੇ ਜਲਾਲੁਦੀਨ ਸਯੂਤੀ ਦੀ ਕਿਤਾਬ, ਸੈਂਕੜੇ ਅਤੇ ਸਦੀਆਂ ਸਾਲ ਪੁਰਾਣੀ, ਆਪਣੇ ਕਬਰ 'ਤੇ ਖੜਿਆ ਹੋ ਕੇ ਕਿਹਾ ਬੇਟਾ ਚੰਦ ਲੰਮਿਆਂ ਤੋਂ ਬਾਅਦ ਤੇਰੇ ਕੋਲ ਦੋ ਫਰਿਸ਼ਤੇ ਆਉਣ ਵਾਲੇ ਨੇ। ਉਮਰ ਕਿੰਨੀ ਹੈ ਬੋਲੋ, ਇਹਦਾ ਮਤਲਬ ਇਹ ਹਰ ਇੱਕ ਕੋਲ ਆਉਂਦੇ ਨੇ, ਬੋਲੋ ਜੋ ਬਈ ਆਉਣ ਵਾਲੇ ਨੇ। ਉਹ ਬੇਟਾ ਅਗਰ ਉਹ ਆਉਣ ਤੇ ਉਹਨਾਂ ਨੂੰ ਕਹੀਂ ਅੱਲਾ ਮੇਰਾ ਰੱਬ ਏ, ਸੁਭਾਨ ਅੱਲਾ ਕਹੋ, ਅੱਲਾ ਮੇਰਾ ਰੱਬ ਏ, ਦੀਨ ਮੇਰਾ ਇਸਲਾਮ ਏ, ਔਰ ਮੇਰਾ ਨਬੀ ਮੇਰਾ ਅੱਬੂ ਮੁਹੰਮਦ ਏ ਮੁਸਤਫਾ ਏ। ਇਹ ਸੁਣਨ ਦੀ ਦੇਰ ਏ ਹਜ਼ਰਤ ਉਮਰ ਰਜ਼ੀ ਅੱਲਾਹ ਤਾਲਾ ਅਨਹ ਰੋਣ ਲੱਗ ਪਏ, ਔਰ ਇੰਨੇ ਰੋਏ ਜਿਹਦੀ ਇੰਤਹਾ ਹੀ ਨਹੀਂ। ਹਜ਼ੂਰ ਨੇ ਮੁੜ ਕੇ ਵੇਖਿਆ, ਫਰਮਾਇਆ ਉਮਰ ਤੂੰ ਕਿਉਂ ਰੋਂਦਾ? ਕਮਲੀ ਵਾਲਿਆ ਰੋਂਦਾ ਇੱਥੇ ਆ ਵੀ ਜਿੱਥੇ ਇਸ ਬੱਚੇ ਦੀ ਖੈਰ ਨਹੀਂ, ਤੁਸੀਂ ਤਲਕੀਨ ਤਾਂ ਕਰਦੇ ਹੋ ਤੇ ਦੱਸੇ ਹੋ ਪੈ ਖਲੋ ਕੇ, ਸਾਨੂੰ ਕੌਣ ਦੱਸੇਗਾ ਸਾਡਾ ਕਬਰ 'ਚ ਕੀ ਬਣੇਗਾ? ਇਮਾਮੁਲ ਅੰਬੀਆ ਨੇ ਥੋੜ੍ਹੀ ਜਿਹੀ ਅਜ਼ੁਰਦੀ ਦਾ ਇਜ਼ਹਾਰ ਕੀਤਾ, ਅੱਲਾ ਨੇ ਕਿਹਾ ਜਬਰੀਲ ਦੌੜ ਮੇਰੇ ਯਾਰ ਨੂੰ ਤਸੱਲੀ ਦੇ। ਇਹ ਆਇਤ ਨਾਜ਼ਲ ਹੋਈ, ਜੋ ਸਭੇ ਤੁਲਾ ਹੁੱਲਾ ਦੀ ਨਾ ਮਨੂ, ਮੇਰੇ ਮਹਬੂਬ ਘਬਰਾ ਨਾ, ਅੱਲਾ ਪੱਕੇ ਪੈਰ ਰੱਖੇਗਾ ਮੋਮਨਾ ਦੇ ਕਲਮੇ ਨਾਲ, ਨਾ ਦੁਨੀਆ 'ਚ ਕਲਮਾ ਭੁੱਲੇਗਾ ਨਾ ਕਬਰ 'ਚ, ਗੱਜ ਕੇ ਬੋਲੋ, ਨਾ ਕਬਰ 'ਚ ਕਲਮਾ ਭੁੱਲੇਗਾ। ਦੁਆ ਕਰੋ ਆਮੀਨ ਕਹੋ ਕਿ ਮਾਲਕ ਕਬਰ 'ਚ ਕਲਮਾ ਯਾਦ ਕਰਾ ਦੇ। ਇਮਾਮੁਲ ਅੰਬੀਆ ਗੱਲ ਪਾ ਕਰਦੇ ਨੇ, ਔਰ ਇੱਕ ਨਾਰਾ ਲਾਣਾ ਉਮਰ ਫਾਰੂਕ ਦੇ ਨਾਂ ਦਾ, ਲੇਕਿਨ ਸੁਣ ਕੇ ਮਹਿਫਲ 'ਚ ਹਜ਼ੂਰ ਬੈਠੇ ਨੇ ਇਬਨੇ ਮਾਜਾ ਸ਼ਰੀਫ ਦੇ ਅਧੀਸ, ਮੌਲਵੀਆਂ ਤਕਲੀਫ ਹੁੰਦੀ ਹੈ ਬਾਅਦ 'ਚ ਫੋਨਾਂ ਦੇ ਫੋਨ ਖੜਕਾਈ ਰੱਖਦੇ ਨੇ, ਇਬਨੇ ਮਾਜਾ ਸ਼ਰੀਫ ਦੇ ਅਧੀਸ ਹਜ਼ੂਰ ਨੇ ਫਰਮਾਇਆ ਕਬਰ ਬੜੀ ਮੁਸ਼ਕਲ ਮੰਜ਼ਲ ਹੈ, ਕਬਰ ਦੇ ਵਿੱਚ ਫਰਿਸ਼ਤੇ ਆਉਂਦੇ ਨੇ ਹਿਸਾਬ ਕਿਤਾਬ ਲੈਂਦੇ ਨੇ, ਬੜੀ ਔਖੀ ਮੰਜ਼ਲ ਹੈ। ਹਜ਼ਰਤ ਉਮਰ ਨੇ ਇੱਕ ਸਵਾਲ ਕਰ ਦਿੱਤਾ, ਯਾ ਰਸੂਲਾ ਜਦੋਂ ਫਰਿਸ਼ਤੇ ਆਉਂਦੇ ਨੇ ਉਦੋਂ ਅਕਲ ਹੋਏਗੀ ਬੰਦੇ 'ਚ? ਬੰਦੇ ਨੂੰ ਸਮਝ ਬੂਝ ਰੱਬ ਅਤਾ ਕਰੇਗਾ ਵੀ ਮੈਂ ਜਵਾਬ ਦੇਣਾ? ਇਮਾਮੁਲ ਅੰਬੀਆ ਨੇ ਮੁਸਕਰਾ ਕੇ ਕਿਹਾ ਉਮਰ ਅੱਲਾ ਅਕਲ ਦਏਗਾ, ਫਿਰ ਫਰਿਸ਼ਤੇ ਸਵਾਲ ਪੁੱਛਣਗੇ। ਫਰਮਾਇਆ ਫਿਰ ਕਮਲੀ ਵਾਲਿਆ ਕਿੰਨੇ ਹੋਣਗੇ ਯਾ ਰਸੂਲ ਅੱਲਾ ਕਿੰਨੇ? ਫਰਮਾਇਆ ਉਮਰ ਦੋ ਹੋਣਗੇ। ਫਰਮਾਇਆ ਉਮਰ ਕੱਲਾ ਹੀ ਦੁਆ ਨੂੰ ਬੜਾ, ਕਮਲੀ ਵਾਲਿਆ ਫਿਰ ਉਮਰ ਦੁਆ ਨੂੰ ਕੱਲਾ ਹੀ ਬੜਾ। ਫਰਮਾਇਆ ਕਿਵੇਂ? ਯਾ ਰਸੂਲ ਅੱਲਾ ਮੈਨੂੰ ਉਹਨਾਂ ਨੇ ਪੁੱਛਣਾ ਮਨ ਰੱਬੋ ਕਾ, ਤੇਰਾ ਰੱਬ ਕਿਹੜਾ ਹੈ? ਮੈਂ ਤੁਹਾਂ ਦੀਆਂ ਬਾਹਾਂ ਪਕੜ ਕੇ ਕਹਾਂਗਾ ਮੇਰਾ ਰੱਬ ਤੇ ਅੱਲਾ ਤੁਹਾਡਾ ਕਿਹੜਾ ਹੈ? ਸੁਭਾਨ ਅੱਲਾ ਦੇ ਗੋ, ਮੇਰਾ ਰੱਬ ਬੋਲੋ, ਮੇਰਾ ਰੱਬ ਅੱਲਾ। ਇਸੇ ਤਰ੍ਹਾਂ ਬਾਬਾ ਸਾਹਿਬ ਪਾਕ ਪਤਨ ਵਾਲੀ ਸਰਕਾਰ ਕਬਰ 'ਚ ਗਏ ਨਿਜ਼ਾਮਉਦੀਨ ਔਲੀਆ ਔਰ ਅਲੀ ਅਹਿਮਦ ਸਾਹਿਬ ਬਰਕਲੀ ਅਲੀ, ਦੋਵੇਂ ਬੜੇ ਤੌਰ ਵਾਲੇ ਇੱਜ਼ਤ ਇਹਤਰਾਮ ਵਾਲੇ ਖਲੀਫੇ ਨੇ, ਦੋਨਾਂ ਨੇ ਮੁਰਾਕਬਾ ਕੀਤਾ। ਜਿਨ੍ਹਾਂ ਦੇ ਨਿਜ਼ਾਮਉਦੀਨ ਔਲੀਆ ਕਹਿਣ ਲੱਗੇ ਜਿਹੋ ਜਿਹਾ ਮੁਰਸ਼ਦ ਪਾਕ ਪਤਨ ਦੇ ਟਿੱਬਿਆਂ ਹੀ ਸੀ ਉਹੋ ਜਿਹੀ ਕਬਰ 'ਚ। ਅਲੀ ਅਹਿਮਦ ਸਾਹਿਬ ਫਰਮਾਨ ਲੱਗੇ ਕਿਵੇਂ? ਉਹਨਾਂ ਕਿਹਾ ਵੀ ਫਰਿਸ਼ਤਿਆਂ ਨੇ ਸਵਾਲ ਸਾਡੇ ਪੀਰ ਕੋਲੋਂ ਪੁੱਛਿਆ ਮਨ ਰੱਬੋ ਕਾ, ਤੇਰਾ ਰੱਬ ਕਿਹੜਾ? ਤੇ ਉਹਨੇ ਕਿਹਾ ਵੀ ਕਮਲਿਓ 80 ਸਾਲ ਮੈਂ ਹਿੰਦੂਆਂ ਨੂੰ ਦੱਸਦਾ ਰਿਹਾ ਰੱਬ ਕਿਹੜਾ,
ਮੈਂ ਪਾਕ ਪਤਨ ਦੇ ਟਿੱਬਿਆਂ ਤੇ ਸਿੱਖਾਂ ਨੂੰ ਦੱਸਦਾ ਰਿਹਾ ਰੱਬ ਕਿਹੜਾ। ਅੱਜ ਵੀ ਮੈਨੂੰ ਹੀ ਪੁੱਛਣ ਆ ਗਏ, ਉਹਨੂੰ ਪੁੱਛੋ ਮੈਂ ਕੌਣ ਆ। ਗੱਜ ਕੇ ਗੋ, ਨਾਰਾ ਤਕਬੀਰ, ਨਾਰਾ ਏ ਰਿਸਾਲਤ, ਦੋਵੇਂ ਹੱਥ ਖੜੇ ਕਰਕੇ ਨਾਰਾ ਹੈ। ਹਾਂ, ਅੱਜ ਹੀ ਮੈਨੂੰ ਪੁੱਛਣ ਆ ਗਏ। ਬੋਲਿਓ ਕੋਈ ਰੱਬ ਕਿਹੜਾ। ਮੈਂ ਤੇ 80 ਸਾਲ ਪਾਕ ਪਤਨ ਦੇ ਟਿੱਬਿਆਂ ਉੱਤੇ ਹਿੰਦੂਆਂ ਨੂੰ, ਖੱਤਰੀਆਂ ਨੂੰ, ਸਿੱਖਾਂ ਨੂੰ, ਬੇਈਮਾਨਾਂ ਨੂੰ ਦੱਸਦਾ ਰਿਹਾ ਰੱਬ ਕਿਹੜਾ। ਤੇ ਅੱਜ ਵੀ ਮੈਨੂੰ ਪੁੱਛਣ ਆ ਜਾਓ, ਅੱਜ ਉਹਨੂੰ ਪੁੱਛੋ ਉਹਦੀ ਵਾਰੀ ਹੈ, ਦੱਸੇ ਮੈਂ ਕੌਣ। ਸਮਝ ਆਈ ਜੀ ਗੱਲ ਦੀ। ਸਰਕਾਰ ਦੋ ਆਲਮ ਸੱਲੱਲਾਹੁ ਅਲੈਹਿ ਵਸੱਲਮ ਨੇ ਦਰੂਦ ਪੜ੍ਹੋ ਨਬੀ ਜ਼ਾਤ ਤੇ। ਇਮਾਮੁਲ ਅੰਬੀਆ ਨੇ ਫਰਮਾਇਆ, ਮੇਰੇ ਸਹਾਬਾ ਜਦੋਂ ਕਬਰ ਦੇ ਅੰਦਰ ਦਫ਼ਨ ਕਰ ਦਿੰਦੇ ਉਮਰ ਦੇ ਨੂੰ, ਇਹ ਸਾਰਿਆਂ ਦੀ ਵਾਰੀ ਆਉਣੀ ਹੈ ਤੇ ਗੱਲਾਂ ਤੁਸੀਂ ਸੁਣੀਆਂ ਨੇ ਜਿਹੜੀਆਂ ਮੈਂ ਤੁਹਾਨੂੰ ਅੱਜ ਸੁਣਾਉਣਾ ਚਾਹੁੰਦਾ ਕਬਰ ਦੀ ਮੰਜ਼ਲ ਤੇ। ਹਰ ਇੱਕ ਦੀ ਵਾਰੀ ਆਉਣੀ ਹੈ, ਗੌਰ ਨਾਲ ਸੁਣਦੇ ਜਾਇਆ ਜੇ। ਫਰਮਾਇਆ, ਦਫ਼ਨ ਕਰਨ ਤੋਂ ਬਾਅਦ ਜਦੋਂ ਉੱਤੇ ਮਿੱਟੀ ਪਾ ਦਿੰਦੇ ਹੋ, ਪਾਣੀ ਦੀ ਬਾਲਟੀ ਲੈ ਕੇ ਸਿਰ ਵਾਲੇ ਪਾਸਿਓਂ ਲੱਗ ਕੇ ਪੁਆਂਦੀ ਵੱਲ ਪਾਣੀ ਛਿੜਕਾਉਂਦੇ ਜਾਓ। ਅੱਲਾ ਦੀ ਬੜੀ ਰਹਿਮਤ ਇਸ ਪਾਣੀ ਵਿੱਚ। ਜੇ ਪਾਣੀ ਇਹਦੇ ਬਾਵਜੂਦ ਫਿਰ ਪੈਰਾਂ ਵੱਲੋਂ ਸਿਰ ਵੱਲ ਛਿੜਕਦੇ ਜਾਓ, ਅਗਰ ਵੱਧ ਜਾਏ ਤਾਂ ਸੈਂਟਰ ਵਿੱਚ ਸੁੱਟ ਦਿਓ। ਕੰਮੀ ਵਾਲਿਆ, ਫਿਰ ਫਰਮਾਇਆ ਜਦੋਂ ਕਬਰ ਤਿਆਰ ਹੋ ਜਾਏ, ਉਹ ਸਿਰ ਵਾਲੇ ਪਾਸੇ ਖੜਿਆ ਹੋ ਕੇ ਫਾਤਿਹਾ ਪੜ੍ਹਨੀ। ਕਿੱਡੀ ਅਹਿਮ ਫਾਤਿਹਾ ਯਾਰ, ਤੁਹਾਡੀ ਸਮਝ ਗੱਲ ਨਹੀਂ ਆਈ। ਕਿੱਡੀ ਅਹਿਮ ਫਾਤਿਹਾ ਕਿ ਰੱਬੁਲ ਆਲਮੀਨ ਨੇ ਦੁਨੀਆ 'ਚ ਫਾਤਿਹਾ ਪੜ੍ਹਦੇ ਰਹੇ। ਦੁਨੀਆ 'ਚੋਂ ਜਾਣ ਤੋਂ ਬਾਅਦ ਕਬਰ ਬਣਾਈ ਤੇ ਰੱਬ ਨੇ ਪਹਿਲਾ ਕੰਮ ਕਿਹਾ ਵੀ ਇਹਦੇ ਸਰਾਣੇ ਖਲੋ ਕੇ ਫਾਤਿਹਾ ਪੜ੍ਹੋ। ਗੌਰ ਕਰਿਆ ਜੇ, ਜਿਹੜੇ ਫਾਤਿਹਾ ਦੇ ਕਾਇਲ ਹੀ ਨਹੀਂ। ਨਬੀ ਪਿਆਂਦਾ ਇਹਨੂੰ ਕਬਰ 'ਚ ਦਫ਼ਨ ਕਰ ਦਿੱਤਾ, ਇਹਦੇ ਸਿਰ ਵਾਲੇ ਪਾਸੇ ਖਲੋ ਕੇ ਇਹਨੂੰ ਸੁਣਾਉਣਾ ਕੀ ਹੈ? ਬੋਲੋ, ਇਹਦੇ ਸਿਰ ਵਾਲੇ ਪਾਸੇ ਇਮਾਮ ਉਲੰਬਿਆ ਨੇ ਫਰਮਾਇਆ ਫਾਤਿਹਾ ਪੜ੍ਹਨੀ, ਇਹਦਿਆਂ ਪੈਰਾਂ ਵਾਲੇ ਪਾਸੇ ਸੂਰਤ ਬਕਰਾ ਦੇ, ਆਖਰੀ ਹੈ ਤਾਮਨ ਰਸੂਲ ਤੋਂ ਲੱਗ ਕੇ ਆਖਰ ਦਾ ਗੇ ਪੜ੍ਹਨਾ। ਸਮਝ ਆਈ ਗੱਲ? ਇਹ ਇਮਾਮ ਉਲੰਬਿਆ, ਫਿਰ ਇਹ ਕਮਲੀ ਵਾਲਿਓ, ਇਹ ਮਰਨ ਵਾਲਾ ਜਿਹੜਾ ਕਬਰੇ 'ਚ ਗਿਆ ਹੈ, ਇਹ ਸਾਡੀ ਆਵਾਜ਼ ਸੁਣਦਾ। ਮੇਰੇ ਨਬੀ ਨੇ ਫਰਮਾਇਆ ਜਦੋਂ ਮੁੜ ਕੇ ਜਾਂਦੇ ਹੋ, ਉਹ ਤੁਸੀਂ ਆਪਣੀ ਕੰਡ ਫੇਰਦੇ ਹੋ, ਇਹ ਤੁਹਾਡੇ ਪੈਰਾਂ ਦੀ ਜੁੱਤੀਆਂ ਦਾ ਖੜਾਕ ਸੁਣਦਾ। ਸੁਭਾਨ ਅੱਲਾਹ ਕਹੋ। ਜਦੋਂ ਮੁਰਦੇ ਤੇ ਕਫਨ ਪਾ ਕੇ, ਹਾਂ ਇੱਕ ਗੱਲ ਹੋਰ ਸੁਣ ਲਓ, ਨਵੀਂ ਚੀਜ਼ ਮੈਂ ਤੇ ਪਹਿਲੀ ਵਾਰੀ ਪੜ੍ਹੀ ਹੈ ਤੇ ਮੇਰੇ ਖਿਆਲ ਤੁਸੀਂ ਜ਼ਿੰਦਗੀ 'ਚ ਪਹਿਲੀ ਵਾਰੀ ਸੁਣੋਗੇ। ਮੈਂ ਅੱਜ ਤੱਕ ਜ਼ਿੰਦਗੀ 'ਚ ਨਹੀਂ ਪੜ੍ਹੀ, ਔਰ ਬਿਆਨ ਉਦੋਂ ਕਰਨ ਲੱਗਾ ਜਦੋਂ ਐਡੀ ਮੋਟੀ ਕਿਤਾਬ ਵਿੱਚ ਪੜ੍ਹਿਆ ਇਹਦਾ ਹਵਾਲਾ, ਔਰ ਇਮਾਮ ਜਲਾਲੁਦੀਨ ਸਯੂਤੀ ਰਹਿਮਤੁੱਲਾਹ ਅਲੈਹ ਨੂੰ ਲਿਖਣ ਵਾਲੇ ਨੇ, ਤੇ ਫਿਰ ਮੇਰੇ ਜ਼ਿਹਨ ਦੇ ਵਿੱਚ ਇਹ ਗੱਲ ਆਈ ਵੀ ਗੱਲ ਜਿਹੜੀ ਹੈ ਉਹ ਹਜ਼ਰਤ ਰਾਸ਼ਦ ਬਿਨ ਸਾਦ ਰਜ਼ੀ ਅੱਲਾਹੁ ਤਾਲਾ ਅਨਹੁ, ਇਹਨਾਂ ਦੀ ਰਵਾਇਤ। ਇਮਾਮ ਉਲੰਬੀਆ ਨੇ ਫਰਮਾਇਆ, ਜਦੋਂ ਕਫਨ ਦਿਓ, ਚਾਹੇ ਉਹ ਤੁਹਾਡਾ ਖਾਮਦ ਹੋਵੇ, ਚਾਹੇ ਉਹ ਤੁਹਾਡੀ ਬੀਵੀ ਹੋਵੇ, ਚਾਹੇ ਉਹ ਤੁਹਾਡਾ ਪੁੱਤਰ ਹੋਵੇ, ਚਾਹੇ ਯਾਰ ਹੋਵੇ, ਚਾਹੇ ਸੱਜਣ ਹੋਵੇ, ਚਾਹੇ ਪਿਓ ਹੋਵੇ, ਕਫਨ ਸੋਹਣੇ ਦਿਆ ਕਰੋ। ਆਪਣੀ ਹਿੰਮਤ ਦੇ ਮੁਤਾਬਕ ਕਫਨ। ਯਾ ਰਸੂਲ ਅੱਲਾ, ਇਹਨਾਂ ਦਾ ਕੀ ਫਾਇਦਾ ਹੈ? ਫਰਮਾਇਆ ਜੇ ਉਹ ਜਨਤੀ ਹੈ ਤੇ ਜਨਤੀ ਕਬਰਾਂ 'ਚ ਇੱਕ ਦੂਜੇ ਨੂੰ ਮਿਲਣ ਜਾਂਦੇ ਨੇ, ਤੇ ਇਹ ਕਫਨ ਪਾ ਕੇ ਜਾਂਦੇ ਨੇ ਜਿਹੜਾ ਤੁਸੀਂ ਪਾਇਆ ਹੁੰਦਾ। ਬੋਲੋ ਤੇ ਸਹੀ, ਜੇ ਚੰਗਾ ਕਫਨ ਪਾਇਆ ਤੇ ਜਨਤੀ ਜਿਹੜਾ ਇੱਕ ਦੂਜੇ ਨੂੰ ਕਬਰ 'ਚ ਮਿਲਣ ਜਾਂਦਾ, ਉਹ ਚੰਗੇ ਲਿਬਾਸ ਨਾਲ ਜਾਂਦਾ। ਸਮਝ ਆ ਗਈ? ਜੇ ਕਫਨ ਤੁਸੀਂ ਹਲਕਾ ਪਾਓ, ਹਿੰਮਤ ਵੀ ਤੁਹਾਡੇ 'ਚ ਹੋਵੇ ਪਾਉਣ ਦੀ, ਤੇ ਕਫਨ ਚੰਗਾ ਨਾ ਪਾਓ, ਤੇ ਹਜ਼ੂਰ ਨੇ ਫਰਮਾਇਆ ਮੁਰਦਾ ਸ਼ਰਮਸਾਰ ਹੁੰਦਾ। ਹਜ਼ਰਤ ਰਾਸ਼ਦ ਬਿਨ ਸਾਦ ਰਜ਼ੀ ਅੱਲਾਹ ਤਾਲਾ ਨੂੰ ਫਰਮਾਉਂਦੇ ਨੇ, ਇੱਕ ਆਦਮੀ ਦੀ ਬੀਵੀ ਫੌਤ ਹੋ ਗਈ ਮਦੀਨੇ 'ਚ। ਇਹ ਗੱਲ ਸੁਣੋ, ਮੈਂ ਪਹਿਲੀ ਵਾਰੀ ਇਹ ਸੁਣੀ ਹੈ ਜ਼ਿੰਦਗੀ 'ਚ, 60 ਸਾਲ ਦੀ ਉਮਰ ਹੋ ਗਈ, ਔਰ ਯਕੀਨਨ ਤੁਹਾਨੂੰ ਵੀ ਕਿਹਨੇ ਸੁਣਾਈ ਹੋਣੀ ਹੈ, ਪਹਿਲੀ ਵਾਰੀ ਸੁਣੋਗੇ। ਲੇਕਿਨ ਗੱਲ ਸੁਣੋ, ਮੈਨੂੰ ਬੜਾ ਮਜ਼ਾ ਆਇਆ ਇਹਦਾ ਸੁਣਨ ਦਾ, ਔਰ ਸਾਡਾ ਸੁਣੀਆਂ ਦਾ ਬੜਾ ਵੱਡਾ ਸਾਰਾ ਮਸਲਾ ਹੱਲ ਹੋਇਆ। ਹਜ਼ਰਤ ਰਾਸ਼ਦ ਬਿਨ ਸਾਦ ਰਜ਼ੀ ਅੱਲਾਹ ਤਾਲਾ ਨੂੰ
ਇਹ ਜਲਾਲੁਦੀਨ ਸਿਯੂਤੀ ਸ਼ਰਫ ਸਦੂਰ ਚ ਐਡੀ ਮੋਟੀ ਕਿਤਾਬ ਹੈ ਜਿਹਦੇ ਚ ਗੱਲ ਲਿਖਦੇ ਨੇ। ਆ ਫਰਮਾਉਂਦੇ ਨੇ ਜਦੋਂ ਮਦੀਨੇ ਦੇ ਇੱਕ ਆਦਮੀ ਦੀ ਬੀਵੀ ਫੌਤ ਹੋ ਗਈ, ਉਹਨੇ ਉਹਨੂੰ ਕਫਨ ਹਈ ਸੀ, ਚੰਗਾ ਖਾਂਦਾ ਪੀਂਦਾ, ਲੇਕਿਨ ਉਹਨੇ ਮਾੜਾ ਜਿਹਾ ਮਲੂਟਾ ਜਿਹਾ ਕਫਨ ਪਾ ਕੇ ਤੋੜ ਦਿੱਤੀ। ਅੱਗੇ ਰਾਤ ਨੂੰ ਖਾਬ ਵਿੱਚ ਚੰਦ ਦਿਨਾਂ ਤੋਂ ਬਾਅਦ ਆਪਣੇ ਮਹੱਲੇ ਦੀਆਂ ਉਹ ਬੀਬੀਆਂ ਜਿਹੜੀਆਂ ਫੌਤ ਹੋ ਗਈਆਂ ਸਨ ਮਾਈਆਂ, ਉਹ ਖਾਬ ਵਿੱਚ ਉਹਨੂੰ ਮਿਲੀਆਂ। ਜਦ ਰਾਸ਼ਦ ਬਿਨ ਸਾਦ ਰਜ਼ੀ ਅੱਲਾਹ ਤਾਲਾ ਨੂੰ ਸੁਹਾਬੀ ਰਸੂਲ ਰਾਵੀ ਨੀ, ਆ ਫਰਮਾਉਂਦੇ ਨੇ ਜਦੋਂ ਔਰਤਾਂ ਮਿਲੀਆਂ, ਉਹ ਸੁਹਾਬੀ ਨੇ ਪੁੱਛਿਆ ਮੇਰੀ ਬੀਵੀ ਦਾ ਕੀ ਬਣਿਆ। ਉਹਨਾਂ ਨੇ ਕਿਹਾ ਤੇਰੀ ਬੀਵੀ ਇਹ ਤੁਹਾਡੇ ਨਾਲ ਕਿਉਂ ਨੀ, ਤੁਸੀਂ ਸਾਰੀਆਂ ਮਹੱਲੇ ਵਾਲੀਆਂ ਇਕੱਠੀਆਂ ਹੋ। ਉਹਨੇ ਕਿਹਾ ਕਮਲਿਆ ਉਹ ਤੂੰ ਕਫਨ ਚੰਗਾ ਨਹੀਂ ਸੀ ਪਾਇਆ, ਉਹ ਸ਼ਰਮ ਦੀ ਵਜ੍ਹਾ ਤੋਂ ਕਬਰੀ ਚੋਂ ਬਾਹਰ ਹੀ ਨਹੀਂ ਨਿਕਲੀ। ਸਮਝ ਆਈ ਆ ਗੱਲਾਂ ਸੁਣੀਆਂ ਜੇ ਕਰੀ ਅੱਗੇ, ਉਹ ਸਾਡੇ ਨਾਲ ਰਲ ਕੇ ਬਾਹਰ ਨਿਕਲੀ, ਬੋਲੋ ਉਹ ਸਾਡੇ ਨਾਲ ਰਲ ਕੇ ਬਾਹਰ ਨਿਕਲੀ। ਮੈਂ ਆਪਣੇ ਲਫ਼ਜ਼ ਵਾਪਸ ਲੈਣਾ, ਇਹ ਸ਼ਰਫ ਸਦੂਰ ਚ ਨਹੀਂ ਬਲਕਿ ਰੂਹੁਲ ਬਿਆਨ ਤਫਸੀਰ ਚ, ਤਫਸੀਰ ਰੂਹੁਲ ਬਿਆਨ ਚ ਇਹੋ ਹੀ ਆਇਤ ਜਿਹੜੀ ਮੈਂ 13ਵੇਂ ਸਬਾਰੇ ਦੀ ਪੜ੍ਹੀ ਹੈ ਸੂਰਾ ਇਬਰਾਹੀਮ ਦੀ, ਇਹਦੀ ਤਫਸੀਰ ਚ ਇਹ ਇਮਾਮ ਇਸਮਾਈ ਅਲਾਮਾ ਇਸਮਾਈਲ ਹੱਕੀ ਰਹਿਮਤੁੱਲਾ ਅਲੈਹ ਨੇ ਤਫਸੀਰ ਰੂਹੁਲ ਬਿਆਨ ਦੇ ਵਿੱਚ ਇਹ ਲਿਖਿਆ ਵਾਕਿਆ ਜਿਹੜਾ ਮੈਂ ਬਿਆਨ ਕਰਦਾ। ਆ ਬਿਆਨ ਪਿਆ ਕਰਦਾ ਵਾ, ਆਪਨੇ ਮੁਸਕਰਾ ਕੇ ਗਿਆ, ਉਹ ਮੇਰੀ ਬੀਵੀ ਤੁਹਾਡੇ ਨਾਲ ਮੌਜੂਦ ਕਿਉਂ ਨਹੀਂ। ਉਹਨਾਂ ਨੇ ਕਿਹਾ ਕਿ ਇਸ ਵਾਸਤੇ ਨਹੀਂ ਕਿ ਇਹ ਕਫਨ ਤੁਹਾਨੂੰ ਚੰਗਾ ਨਹੀਂ ਸੀ ਪਾਇਆ, ਇਸ ਵਜ੍ਹਾ ਤੋਂ ਉਹ ਸਾਡੇ ਨਾਲ ਆਉਣ ਲੱਗਿਆ, ਸ਼ਰਮ ਮਹਿਸੂਸ ਕੀਤੀ। ਉਹ ਸੁਹਾਬੀ ਰਸੂਲ ਜਦੋਂ ਖਾਬ ਚੋਂ ਬੇਦਾਰ ਹੋਇਆ, ਕਿੱਡੇ ਮੁਕੱਦਰਾਂ ਵਾਲੇ ਲੋਕ ਸਨ, ਜਿਹੜਾ ਮਸਲਾ ਪੁੱਛਣਾ ਉਹਨਾਂ ਮਦਨੀ ਦੇ ਬੂਹੇ ਦੇ, ਉਹ ਆਪਣੇ ਮਕਾਨ ਤੋਂ ਨਮਾਜ਼ ਪੜ੍ਹ ਕੇ ਚੱਲਿਆ, ਆਇਆ ਇਮਾਮ ਉਲੰਬੀਆ ਕੋਲ, ਕਹਿਣ ਲੱਗਾ ਖਤਮੁਲ ਮੁਰਸਲੀਨ ਰਸੂਲਾਂ ਦੇ ਸੁਲਤਾਨ, ਇਹ ਕਮਲੀ ਵਾਲਿਓ ਮੈਂ ਖਾਬ ਡਿੱਠੇ ਚੰਦ ਔਰਤਾਂ ਮੈਨੂੰ ਮਿਲੀਆਂ, ਵਾਕਫਕਾਰ ਮਹੱਲੇ ਦੀਆਂ ਬੁੱਢੀਆਂ ਔਰਤਾਂ ਮਿਲੀਆਂ, ਮੇਰੀ ਬੀਵੀ ਵੀ ਫੌਤ ਹੋ ਗਈ ਉਹਨਾਂ ਦੇ ਨਾਲ ਨਹੀਂ, ਮੈਂ ਪੁੱਛਿਆ ਇਹ ਮੇਰੀ ਬੀਵੀ ਤੁਹਾਡੇ ਨਾਲ ਕਿਉਂ ਨਹੀਂ। ਉਹਨਾਂ ਨੇ ਅੱਗੋਂ ਬੋਲ ਕੇ ਕੀਤਾ ਤੂੰ ਕਫਨ ਮਲੂਟਾ ਪਾਇਆ ਸੀ, ਉਹ ਸ਼ਰਮ ਦੀ ਵਜ੍ਹਾ ਤੋਂ ਇਹ ਸਾਡੇ ਨਾਲ ਨਿਕਲੀ ਨਹੀਂ। ਇਮਾਮ ਉਲੰਬੀਆ ਨੇ ਫਰਮਾਇਆ ਇਹਦਾ ਕੋਈ ਹੱਲ ਹੋ ਸਕਦਾ ਹੈ, ਇਹਦੀ ਕੋਈ ਤਸਦੀਕ ਦਾ ਤਰੀਕਾ? ਉਹ ਸੁਹਾਬੀ ਕਹਿਣ ਲੱਗਾ ਮੇਰੇ ਜ਼ਿਹਨੇ ਚ ਆਇਆ ਇਹ ਮੈਂ ਆਪਣੇ ਸਰਕਾਰ ਨੇ ਫਰਮਾਇਆ ਗੱਲ ਸੁਣ, ਇਹਦਾ ਕੋਈ ਜ਼ਰੀਆ ਹੋ ਸਕਦਾ ਹੈ? ਉਹਨੇ ਕਿਹਾ ਇਮਾਮ ਉਲੰਬੀਆ ਉਹਨੂੰ ਸੁਹਾਬੀ ਰਸੂਲ ਦੀ ਮਹਿਫਲੀ ਚੋਂ ਉੱਠਿਆ ਸੱਲੱਲਾਹੁ ਅਲੈਹਿ ਵਸੱਲਮ, ਆਪਣੇ ਮਹੱਲੇ ਤਲਾਸ਼ ਕਰਦਾ ਹੋਇਆ ਇੱਕ ਬੁੱਢਾ ਆਦਮੀ ਸਿਹਾਬੀ ਰਸੂਲ ਬਿਮਾਰ ਸੀ, ਉਹਦੇ ਕੋਲ ਆਇਆ, ਉਹਦੀ ਮੌਤ ਦੇ ਆਖਰੀ ਲਮੇ ਨੇ, ਆ ਕੇ ਉਹਦੇ ਕੋਲ ਸਲਾਮ ਦੁਆ ਦੇ ਕੇ ਕਹਿਣ ਲੱਗਾ ਅਗਰ ਕੋਈ ਮੈਂ ਆਪਣੀ ਬੀਵੀ ਵਾਸਤੇ ਤੋਹਫਾ ਦਿਆਂ ਤੇ ਪਹੁੰਚਾ ਦੇਗਾ। ਤੁਹਾਡੀ ਕੋਈ ਗੱਲ ਸਮਝ ਆਈ? ਉਹ ਵੀ ਸੁਹਾਬੀ ਹੈ ਜਿਸ ਵਡੇਰੇ ਬੰਦੇ ਕੋਲ ਆਇਆ। ਇੱਕ ਹੋਰ ਕਿਤਾਬ ਜੇ ਮੌਤ ਕੇ ਬਾਅਦ ਕੀ ਜ਼ਿੰਦਗੀ, ਇਹ ਵੀ ਜਲਾਲੁਦੀਨ ਸਿਯੂਤੀ ਰਹਿਮਤੁੱਲਾਹ ਅਲੈਹ ਦੀ ਲਿਖੀ ਹੈ, ਉਹਦੇ 'ਚ ਵੀ ਹੈ। ਬੋਲ ਕੇ ਕਹਿਣ ਲੱਗਾ ਇਹ ਕਰਮਾ ਵਾਲਿਆ ਇਹ ਗੁਲਾਮ ਮੁਸਤਫਾ ਦੇ ਸੱਲੱਲਾਹੁ ਅਲੈਹਿ ਵਸੱਲਮ ਦਾ ਰਜ਼ੀ ਅੱਲਾਹ ਤਾਲਾ ਨੂੰ, ਅਗਰ ਮੈਂ ਤੈਨੂੰ ਕੋਈ ਤੋਹਫਾ ਦਿਆਂ ਤੇ ਮੇਰੀ ਬੀਵੀ ਨੂੰ ਪਹੁੰਚਾ ਦੇਗਾ, ਮੈਨੂੰ ਮਾਲੂਮ ਹੁੰਦਾ ਤੇਰੀ ਜ਼ਿੰਦਗੀ ਦੇ ਆਖਰੀ ਲਮੇ ਨੇ। ਉਹਨੇ ਕਿਹਾ ਅਗਰ ਮੁਰਦੇ ਉਹ ਮੁਰਦਿਆਂ ਦੇ ਨਾਲ ਜ਼ਿਆਰਤ ਕਰਦੇ ਨੇ ਜਾਂ ਮੁਲਾਕਾਤ ਹੁੰਦੀ, ਤੇ ਮੈਂ ਵਾਅਦਾ ਕਰਦਾ ਤੇਰਾ ਦਿੱਤਾ ਹੋਇਆ ਤੋਹਫਾ ਤੇਰੀ ਬੀਵੀ ਨੂੰ। ਉਹ ਸੁਹਾਬੀ ਰਸੂਲ ਦਾ ਇੰਤਕਾਲ ਹੋ ਗਿਆ, ਇਹਨੂੰ ਕਸੋ ਮੌਲਵੀ ਸਾਹਿਬ ਅਗਲੇ ਜਿਵੇਂ ਇੰਤਕਾਲ ਹੋਣ ਤੋਂ ਬਾਅਦ ਉਹਨੇ ਦੋ ਚਾਦਰਾਂ ਜ਼ਾਫਰਾਨ ਦਾ ਰੰਗ ਲੈ ਕੇ ਰੰਗ ਕੇ
ਸੋਹਣੀਆਂ ਚਾਦਰਾਂ ਦੋ ਬਣਾ ਕੇ ਜਦੋਂ ਉਸ ਅਨਸਾਰੀ ਸੁਹਾਬੀ ਨੂੰ ਕਫਨ ਲੱਗੇ ਪਾਉਣ ਤੇ ਉਹਨੇ ਉਹਦੇ ਸੀਨੇ ਤੇ ਦੋ ਚਾਦਰਾਂ ਕਫਨ ਦੇ ਥੱਲੇ ਰੱਖ ਦਿੱਤੀਆਂ। ਬੋਲੋ ਸੁਭਾਨ ਅੱਲਾਹ। ਦਫਨ ਕਰ ਦਿੱਤਾ ਜੰਨਤੁਲ ਬਕੀਏ ਤੇ ਉਸ ਰਾਤ ਨੂੰ ਖਾਬ ਵਿੱਚ ਵਹਿੰਦੇ ਔਰਤਾਂ ਪਿਆ ਆਉਂਦੀਆਂ ਨੇ ਅੱਗੇ ਸਾਰਿਆਂ ਤੋਂ ਦੀ ਬੀਵੀ ਲੱਗੀ ਏ ਉਹੀ ਦੋ ਚਾਦਰਾਂ ਉਹਦੇ ਉੱਤੇ ਪਾਈਆਂ। ਯਾਰ ਗੱਲ ਸੁਣੋ, ਮੈਂ ਥੋੜ੍ਹਾ ਪੜ੍ਹਿਆ, ਇੱਕ ਮਸਲਾ ਮੇਰੇ ਦਿਮਾਗ ਤੋਂ ਥੱਲੇ ਨਹੀਂ ਪਿਆ ਉਤਰਦਾ, ਇਹ ਕੱਪੜੇ ਦੀ ਸ਼ਾਨ ਜ਼ਿਆਦਾ ਹੈ ਜਾਂ ਕੁਰਾਨ ਦੀ ਸ਼ਾਨ ਜ਼ਿਆਦਾ? ਉੱਚੀ ਬੋਲੋ। ਅੱਛਾ, ਪੱਕੀ ਗੱਲ, ਵੇਖੋ ਜਾਲ ਵਿੱਚ ਫਸ ਜਾਣਾ ਤੁਸੀਂ, ਇਹ ਕੱਪੜਾ ਜ਼ਿਆਦਾ ਅਫਜ਼ਲ ਹੈ ਜਾਂ ਕੁਰਾਨ ਦੀ ਆਇਤਾਂ ਜ਼ਿਆਦਾ ਅਫਜ਼ਲ ਨੇ? ਤੇ ਜੇ ਸੁਹਾਬੀ ਕੱਪੜਾ ਦੇਵੇ ਤੇ ਉਹਦੀ ਬੀਵੀ ਨੂੰ ਮੁਰਦਾ ਪਹੁੰਚਾ ਦੇਵੇ, ਤੇ ਜੇ ਤੂੰ ਕੁਰਾਨ ਪੜ੍ਹ ਕੇ ਭੇਜੇ ਤੇ ਉਹ ਨਹੀਂ ਅੱਪੜਦਾ? ਸਮਝ ਆਈ ਤੇ ਗੱਲ? ਗੁੱਸੇ ਚ ਮਸਲਾ ਬੈਠਾ ਵੀ ਕਫਨ ਪਹੁੰਚ ਗਿਆ, ਇਹਦਾ ਮਤਲਬ ਜੇ ਦੋਵੇਂ ਮੁਰਦੇ ਸਨ ਤੇ ਅੱਪੜਨਾ ਨਹੀਂ ਸੀ ਚਾਹੀਦਾ। ਬੋਲੋ, ਇਹਦਾ ਮਤਲਬ ਉਹ ਬੀਬੀ ਵੀ ਜ਼ਿੰਦਾ ਸੀ ਤੇ ਇਹ ਵੀ ਮਰਨ ਤੋਂ ਬਾਅਦ ਹਯਾਤੇ ਬਰਜ਼ਖ ਵਿੱਚ ਜ਼ਿੰਦਾ ਸੀ, ਜ਼ਿੰਦੇ ਜ਼ਿੰਦੇ ਨੂੰ ਜਾ ਕੇ ਉਹਦਾ ਗਿਫਟ ਤੇ ਤੋਹਫਾ। ਬੋਲੋ, ਤੇ ਕੱਪੜੇ ਨਾਲੋਂ ਅੱਲਾ ਦੇ ਕੁਰਾਨ ਦੀਆਂ ਆਇਤਾਂ ਦੀ ਸ਼ਾਨ ਜ਼ਿਆਦਾ, ਇਹ ਪਹੁੰਚ ਸਕਦਾ। ਗੱਲ ਦੇਣ ਚਾਹੀ, ਕੋਈ ਸਮਝ ਆਈ ਗੱਲ? ਆ ਮੈਂ ਬਿਆਨ ਕਰਨਾ, ਅੱਗੇ ਸੁਣੋ ਗੌਰ ਦੇ ਨਾਲ। ਇਮਾਮ ਉਲੰਬੀਆਂ ਨੇ ਫਰਮਾਇਆ, ਜਦੋਂ ਮੁਰਦੇ ਨੂੰ ਦਫਨ ਕਰਕੇ ਟੁਰਦੇ ਹੋ, ਉਹ ਮੁਰਦਾ ਤੁਹਾਡੀਆਂ ਜੁੱਤੀਆਂ ਦੇ ਖੜਾਕ, ਬੋਲੋ, ਜੁੱਤੀਆਂ ਦੇ ਪੈਰਾਂ ਦੇ ਖੜਾਕ ਤੇ ਆਵਾਜ਼ ਨੂੰ ਇਹ ਯਾਰ ਰਸੂਲ ਅੱਲਾ। ਫਿਰ ਕੀ ਹੁੰਦਾ? ਇਮਾਮ ਉਲੰਬੀਆਂ ਨੇ ਫਰਮਾਇਆ, ਫਿਰ ਦੋ ਫਰਿਸ਼ਤੇ ਮੇਰੇ ਵੱਲ ਧਿਆਨ ਕਰੋ, ਫਿਰ ਦੋ ਫਰਿਸ਼ਤੇ ਇਹ ਆਉਂਦੇ ਨੇ, ਇੱਕ ਦਾ ਨਾਮ ਮੁਨਕਰ ਹੈ, ਦੂਜੇ ਦਾ ਨਕੀਰ ਹੈ। ਮੁਨਕਿਰ ਨਹੀਂ, ਮੁਨਕਰ, ਮੁਨਕਿਰ ਤੇ ਹੁੰਦਾ ਜਿਹੜਾ ਨਾ ਮੰਨਣ ਵਾਲਾ ਹੋਵੇ, ਤੇ ਮੁਨ ਕਰ ਤੇ ਨਕੀਰ ਇਹ ਉਹਨਾਂ ਦੋ ਫਰਿਸ਼ਤਿਆਂ ਦੇ ਨਾਂ ਨੇ। ਜੇ ਮਰਨ ਵਾਲਾ ਮੂਮਨ ਹੋਵੇ ਕਲਮਾ ਪੜਨ ਵਾਲਾ, ਤੇ ਉਹਦੇ ਉੱਤੇ ਸਵਾਲ ਕਰਦਾ ਮੁਨਕਰ, ਨਕੀਰ ਚੁੱਪ ਰਹਿੰਦਾ, ਤੇ ਜੇ ਹੋਵੇ ਉਹ ਕਾਫਰ ਬੇਈਮਾਨ ਮੁਨਾਫਕ, ਤੇ ਫਿਰ ਮੁਨਕਰ ਚੁੱਪ ਰਹਿੰਦਾ ਤੇ ਨਕੀਰ ਸਵਾਲ ਕਰਦਾ। ਗੱਲਾਂ ਨਹੀਂ ਸਮਝ ਆ ਰਹੀ ਜੀ? ਹੈਨ ਕਿੰਨੇ? ਬੋਲੋ ਬੋਲੋ ਤੇ ਸਹੀ, ਦੋ। ਜੇ ਬੰਦਾ ਮਰਨ ਵਾਲਾ ਮੁਸਲਮਾਨ ਮੂਮਨ ਹੋਵੇ ਤੇ ਸਵਾਲ ਕੌਣ ਕਰਦਾ? ਮੁਨਕਰ। ਇਹ ਸੱਜੇ ਪਾਸੇ ਆ ਕੇ ਬਹਿੰਦਾ, ਜਿਹੜਾ ਨਕੀਰ ਏ ਇਹ ਮਰਨ ਵਾਲੇ ਨੂੰ ਉਠਾ ਕੇ ਬਾ ਲੈਂਦਾ ਤੇ ਇਹ ਖੱਬੇ ਪਾਸੇ ਬਹਿੰਦਾ। ਮੁਨਕਰ ਕਿਹਨੂੰ ਸਵਾਲ ਪੁੱਛਦਾ? ਤੁਸੀਂ ਤੇ ਬੋਲਦੇ ਨਹੀਂ, ਕੋਈ ਸੱਤ ਪੰਜਾ ਮੂਮਨ ਕੋਲ। ਤੇ ਜੇ ਕਾਫਰ ਬੇਈਮਾਨ ਹੋਵੇ ਤੇ ਨਕੀਰ ਸਵਾਲ ਕਰਦਾ। ਸਰਕਾਰੇ ਦੁਆਲੇ ਸੱਲੱਲਾਹੁ ਅਲੈਹਿ ਵਸੱਲਮ ਕੋ ਸਹਾਬਾ ਨੇ ਪੁੱਛਿਆ, ਕਮਲੀ ਵਾਲਿਆ ਉਹਨਾਂ ਦੀਆਂ ਗੁਨਿਸ਼ਾਨੀਆਂ? ਆਪਨੇ ਫਰਮਾਇਆ, ਉਹ ਤਾਂਬੇ ਦੇ ਵੱਡੇ ਦੇਜਕੇ ਵਾਂਗੂ ਉਹਨਾਂ ਦੀਆਂ ਏਡੀਆਂ ਏਡੀਆਂ ਵੱਡੀਆਂ ਅੱਖਾਂ ਆਉਂਦੀਆਂ ਨੇ, ਰੰਗ ਕਾਲੇ ਸਿਆ। ਰੰਗ ਕਿੰਨੇ? ਤਵੇ ਵਾਂਗੂ ਕਾਲੇ। ਬੋਲੋ ਬੋਲੋ, ਤਵੇ ਵਾਂਗੂ। ਤਿੰਨ ਨਿਸ਼ਾਨੀਆਂ ਇਮਾਮ ਉਲੰਬੀਆਂ ਨੇ ਫਰਮਾਈਆਂ, ਆਪਨੇ ਫਰਮਾਇਆ, ਤਾਂਬੇ ਦੇ ਵੱਡੇ ਦੇਗੜੇ ਜਿੱਡੀਆਂ ਉਹਨਾਂ ਦੀਆਂ ਅੱਖਾਂ, ਗਾਂ ਦਿਆਂ ਸਿੰਘਾਂ ਜਿੱਡੇ ਉਹਨਾਂ ਦੇ ਲੰਬੇ ਦੰਦ, ਕਾਲਾ ਸਿਆਹ ਰੰਗ ਤੇ ਨੀਲੇ ਉਹਨਾਂ ਦੀਆਂ ਅੱਖਾਂ ਦੀ ਚਮਕ, ਆਵਾਜ਼ ਇੰਝ ਜਿਵੇਂ ਬੱਦਲਾਂ ਵਿੱਚ ਉਹ ਬਿਜਲੀ ਕੜਕਦੀ ਏ, ਵਾਲ ਸਿਰ ਤੋਂ ਲੱਗ ਕੇ ਪੈਰਾਂ ਤੱਕ ਲੰਮੇ, ਜਦੋਂ ਕਬਰੇ ਚ ਆਉਂਦੇ ਨੇ ਦੰਦਾਂ ਨਾਲ ਜ਼ਮੀਨ ਪੁੱਟਦੇ ਆਉਂਦੇ ਨੇ, ਪੈਰ ਪੈਰਾਂ ਚ ਘਸੀੜਦੇ ਆਉਂਦੇ ਨੇ, ਮਰਨ ਵਾਲਾ ਜਦੋਂ ਉੱਠ ਕੇ ਵੇਂਦਾ ਉਹਦੇ ਵਾਸਤੇ ਕਿਆਮਤ ਤੋਂ ਪਹਿਲੇ ਕਿਆਮਤ ਆ ਜਾਂਦੀ। ਸਮਝ ਆਈ ਆ ਕਿੱਡੀ ਔਖੀ ਮੰਜ਼ਿਲ ਹੈ? ਉਹਨਾਂ ਦੀਆਂ ਸ਼ਕਲਾਂ ਕਿਵੇਂ? ਰੰਗ ਬੋਲੋ ਤੁਸੀਂ, ਕਾਲੇ ਸਿਆਹ, ਔਰ ਉਹਨਾਂ ਦੇ ਦੰਦ ਗਾਂ ਦਿਆਂ ਸਿੰਘਾਂ ਵਰਗੇ, ਅੱਖਾਂ ਤਾਂਬੇ ਦੇ ਵੱਡੇ ਦੇਜਕੇ ਵਾਂਗੂ, ਔਰ ਬਿਜਲੀ ਦੀ ਚਮਕ, ਔਰ ਟਿਕਟਿਕੀ ਲਾ ਕੇ ਵੇਂਦੇ ਨੇ ਚਮਕਦੇ
ਨਹੀਂ, ਦੰਦਾਂ ਨਾਲ ਜ਼ਮੀਨ ਨੂੰ ਪੁੱਟਦੇ ਆਉਂਦੇ ਨੇ ਅਤੇ ਵਾਲਾਂ ਨਾਲ ਰੇਤ ਨੂੰ ਘਸੀਟਦੇ ਆਉਂਦੇ ਨੇ ਜਦੋਂ ਆਉਂਦੇ ਨੇ। ਦੋਵੇਂ ਇਕੱਠੇ ਆ ਕੇ ਉਹਨੂੰ ਕਹਿੰਦੇ ਨੇ ਕੁੰਮ, ਉਹ ਉੱਠ ਕੇ ਬਹਿ ਜਾਂਦਾ, ਮੁਨਕਰ ਸੱਜੇ ਬਹਿ ਗਿਆ, ਨਕੀਰ ਖੱਬੇ ਬਹਿ ਗਿਆ। ਬੋਲੋ ਅੱਗੇ, ਕਦੀ ਆਪ ਜਾ ਗੱਲਾਂ ਸੁਣੀਆਂ ਨੀ? ਹਾਂ ਸੁਣ ਅੱਗੇ। ਫਿਰ ਮੁਨਕਰ ਬਹਿ ਗਿਆ ਸੱਜੇ ਪਾਸੇ, ਨਕੀਰ ਬਹਿ ਗਿਆ ਖੱਬੇ ਪਾਸੇ। ਇਹ ਇਮਾਮ ਉਲੰਬਿਆ ਫੇਰ ਫਰਮਾਇਆ, ਉਸ ਬੰਦੇ ਦੀ ਰੂਹ ਇਹ ਮਲਕਲ ਮੌਤ ਦੋ ਫਰਿਸ਼ਤਿਆਂ ਦੇ ਹਵਾਲੇ ਕਰਦੇ ਨੇ, ਇਹ ਕਲਾਮੁਨ ਕਾਤਬੀਨ ਜਿਹੜੇ ਤੇਰੇ ਅਮਲ ਲਿਖਣ ਵਾਲੇ ਨੇ। ਇਹ ਉਹਦੀ ਰੂਹ ਲੈ ਕੇ ਬੰਦੇ ਦੀ ਕਬਰ ਵਿੱਚ ਆਉਂਦੇ ਨੇ, ਔਰ ਰੂਹ ਦਾਖਲ ਹੁੰਦੀ ਹੈ ਅੱਖਾਂ ਤੋਂ ਲੱਗ ਕੇ ਸੀਨੇ ਤੱਕ, ਥੱਲੇ ਨਹੀਂ। ਜ਼ਿਹਨ ਚ ਕਿੱਥੋਂ ਤੱਕ ਰੂਹ ਆਉਂਦੀ ਹੈ? ਦਿਮਾਗ ਸਿਰੇ ਚ, ਅੱਖਾਂ ਸਿਰੇ ਚ ਨਹੀਂ, ਜ਼ੁਬਾਨ ਸਿਰੇ ਚ, ਉਹਨੇ ਹਿੱਸੇ ਚ ਰੂਹ ਦਾਖਲ ਕੀਤੀ ਜਾਂਦੀ ਹੈ ਜਿੰਨੇ ਹਿੱਸੇ ਤੋਂ ਸਵਾਲ ਜਵਾਬ ਹੋਣੇ ਨੇ। ਜਦੋਂ ਬੰਦਾ ਉੱਠ ਕੇ ਬਹਿ ਜਾਂਦਾ ਹੈ, ਥੋੜ੍ਹੀ ਦੇਰ ਤਵੱਕਫ ਫਰਮਾਉਂਦੇ ਨੇ ਵੀ ਇਹ ਹੋਸ਼ ਕਰ ਲੈ। ਆ ਮੈਂ ਤੈਨੂੰ ਇੱਕ ਸਵਾਦੀ ਗੱਲ ਪਹਿਲਾਂ ਹੀ ਸੁਣਾ ਦਿਆਂ। ਮੇਰੇ ਪਾਕ ਨਬੀ ਦੇ ਕੁਰਾਨ ਨੇ ਕਿਹਾ ਹਾਫਿਜ਼ ਵਾਲਾ ਸਲਾਵਾਤ ਵਾ ਸਲਾਤ ਅਲ ਵੁਸਤਾ, ਇਸ ਲਈ ਆਉਂਦੇ ਨੇ ਡੀਗਰ ਦੀ ਨਮਾਜ਼ ਜ਼ਿਆਦਾ ਜ਼ਰੂਰੀ ਹੈ। ਔਰ ਨਮਾਜ਼ਾਂ ਦੀ ਪਾਬੰਦੀ ਕਰੋ, ਲੇਕਿਨ ਅਸਰ ਦੀ ਨਮਾਜ਼ ਜ਼ਿਆਦਾ ਜ਼ਰੂਰੀ ਹੈ। ਸਰਕਾਰ ਦੇ ਆਲਮ ਸਲਾਮ ਫਰਮਾਇਆ, ਮੇਰੇ ਬਾਅਦ ਗੁਲਾਮ ਇਹੋ ਜਿਹਾ ਹੋਣਗੇ ਜਿਹੜੇ ਨਮਾਜ਼ਾਂ ਦੇ ਜ਼ਿਆਦਾ ਪਾਬੰਦ ਨੇ। ਜਦੋਂ ਫਰਿਸ਼ਤੇ ਆ ਕੇ ਕਹਿਣਗੇ ਕੁੰਮ, ਜ਼ਰਾ ਨਖਰਾ ਵੇਖੀ, ਇਹ ਉੱਠ ਕੇ ਪਵੇਗਾ ਮੇਰਾ ਗੁਲਾਮ, ਸੂਰਜ ਅਸਰ ਤੇ ਡੁੱਬਦਾ ਹੋਇਆ ਨਜ਼ਰ ਆਏਗਾ, ਕਹੇਗਾ ਰੌਲਾ ਨਾ ਪਾਓ, ਮੇਰੀ ਨਮਾਜ਼ ਗਈ, ਪਹਿਲੇ ਨਮਾਜ਼ ਪੜ੍ਹਨ ਲਓ। ਸਮਝ ਆਈ ਆ? ਬੋਲੋ। ਅਜੀਬ ਮੰਜ਼ਰ ਨਾ, ਉਹ ਕਹੇਗਾ ਸਵਾਲ ਜਵਾਬ ਫਿਰ ਪੁੱਛਿਆ ਜੇ, ਪਹਿਲਾਂ ਮੈਨੂੰ ਮੇਰੀ ਨਮਾਜ਼ ਗਈ ਦੀ ਕਦੀ, ਸੂਰਜ ਡੁੱਬਦਾ ਆਇਆ ਨਜ਼ਰ ਆਏਗਾ, ਭਾਵੇਂ ਦਫ਼ਨ ਉਹਨੂੰ ਅੱਧੀ ਰਾਤ ਨੂੰ ਕਰੋ, ਭਾਵੇਂ ਦਫ਼ਨ ਉਹਨੂੰ ਫਜਰ ਵੇਲੇ ਕਰੋ, ਭਾਵੇਂ ਉਹਨੂੰ ਨਮਾਜ਼ ਵੇਲੇ ਕਰੋ, ਸੂਰਜ ਤੁਹਾਨੂੰ ਨਹੀਂ ਮਜ਼ਾ ਆ ਰਿਹਾ? ਲੇਕਿਨ ਮੈਂ ਤਾਂ ਇੱਕ ਰਿਕਾਰਡ ਕਰਵਾ ਰਿਹਾ, ਇਹਨਾਂ ਚੀਜ਼ਾਂ ਦੀ ਜ਼ਰੂਰਤ ਹੈ। ਮਰਨ ਵਾਲਾ ਜਦੋਂ ਕਬਰੇ 'ਚ ਉੱਠ ਕੇ ਬਹਿੰਦਾ ਤਾਂ ਸੂਰਜ ਉਹਨੂੰ ਮਾੜੀ ਦੀਗਰ ਦੇ ਨਜ਼ਰ ਆਉਂਦਾ ਹੈ, ਅਸਰ ਦੇ ਨਜ਼ਰ ਆਉਂਦਾ ਹੈ। ਉਹ ਕਹਿੰਦਾ ਕਿ ਫਲਾ ਮਕਾਮੇ ਕੁਮਾ, ਆਪਣੀ ਜਗ੍ਹਾ ਤੇ ਰੁਕੇ ਰਹੋ, ਉਹ ਮੈਨੂੰ ਨਮਾਜ਼ ਪੜ੍ਹ ਲੈਣ ਦਿਓ ਅਸਰ ਦੀ। ਇਹ ਮੁਨਕਰ ਨਕੀਰ ਦੀ ਬਾਂਹ ਫੜਦਾ ਹੈ, ਉਹ ਕਹਿੰਦਾ ਜਿਹੜਾ ਨਮਾਜ਼ ਦਾ ਐਡਾ ਪਾਬੰਦ ਆ, ਚੱਲੀਏ ਇਹਦੇ ਕੋਲੋਂ ਸਵਾਲ ਕੀ ਪੁੱਛਣੇ, ਅੱਜ ਪੜ੍ਹ ਲੈ, ਅੱਜ ਬੋਲੋ ਬੋਲੋ, ਅੱਜ ਅੱਜ ਪੜ੍ਹ ਲੈ ਵਕਤ ਹੀ। ਅਗਰ ਨਮਾਜ਼ ਪੜ੍ਹਨ ਦਾ ਆਦੀ ਹੋਏਗਾ ਤੇ ਕਬਰ ਵਿੱਚ ਹਿਸਾਬ ਕਿਤਾਬ ਤੋਂ ਥੋੜਾ ਜਿਹਾ ਹੱਥ। ਯਾ ਰਸੂਲ ਅੱਲਾ, ਇਹ ਦੱਸੋ ਫਿਰ ਉਹਨਾਂ ਦੇ ਸਵਾਲ ਜਵਾਬ ਕਿਵੇਂ ਹੁੰਦੇ ਨੇ? ਇਹ ਇਮਾਮ ਉਲੰਬਿਆ ਨੇ ਫਰਮਾਇਆ ਜਦੋਂ ਉਠਾ ਕੇ ਪਾ ਲੈਂਦੇ ਨੇ। ਇਸ ਗੱਲ ਨੂੰ ਇੱਥੇ ਹੀ ਰੋਕੋ, ਇੱਥੇ ਇੱਕ ਤਰੀਕਾ ਤਾਂ ਮੈਂ ਤੁਹਾਨੂੰ ਦੱਸਿਆ, ਅਜੇ ਸਵਾਲ ਜਵਾਬ ਸ਼ੁਰੂ ਨਹੀਂ। ਇੱਕ ਤਰੀਕਾ ਤਾਂ ਮੈਂ ਤੁਹਾਨੂੰ ਦੱਸਿਆ ਜਿਹੜਾ ਨਮਾਜ਼ ਦਾ ਆਦੀ ਹੈ, ਉਹ ਬੰਦਾ ਉੱਠੇਗਾ ਔਰ ਹਦੀਸ ਚਾਹੁੰਦਾ ਅੱਖਾਂ ਮਲਦਾ ਹੋਇਆ ਉੱਠੇਗਾ। ਕਿਵੇਂ ਉੱਠੇਗਾ ਬੋਲੋ? ਅੱਖਾਂ ਮਲਦਾ ਹੋਇਆ ਉੱਠੇਗਾ, ਔਰ ਅੱਖਾਂ ਮਲਦਿਆਂ ਹੋਇਆ ਵੇਖੇਗਾ ਤੇ ਸੂਰਜ, ਤੁਹਾਨੂੰ ਬੋਲਣ ਲੱਗਿਆ ਸ਼ਰਮ ਹੁੰਦੀ ਹੈ, ਅਸਰ ਦੇ ਗਿਆ। ਉਹਨਾਂ ਨੂੰ ਕਹੇਗਾ ਠਹਿਰ ਜਾਓ ਭਾਈ, ਜੋ ਪੁੱਛਣਾ ਜੇ ਫਿਰ ਪੁੱਛ ਲੈ ਜੇ, ਪਹਿਲੇ ਮੈਨੂੰ ਨਮਾਜ਼। ਇਹਦਾ ਮਤਲਬ ਕਬਰ ਵਿੱਚ ਵੀ ਨਮਾਜ਼, ਮੈਂ ਦੱਸਾਂਗਾ ਅਗਲੇ ਜੁਮੇ ਤੈਨੂੰ ਕਬਰ ਵਿੱਚ ਕਿਹੜੇ ਕਿਹੜੇ ਕੰਮ ਦੀ ਛੁੱਟੀ ਹੈ ਤੇ ਕੀ ਕੀਤਾ ਜਾਂਦਾ ਇਨਸ਼ਾ ਜੀ। ਤੇ ਵਕਤ ਨਹੀਂ ਤੇ ਮੈਂ ਤੈਨੂੰ 12 ਮਹੀਨੇ ਕਬਰ ਹੀ ਸੁਣਾਵਾਂ, ਖੁਦਾ ਦੀ ਕਿਸਮ ਟਾਈਮ ਹੀ ਨਹੀਂ ਆਉਂਦਾ, ਸਮੁੰਦਰ ਬਣ ਜਾਂਦਾ ਸੈਨਿਕ। ਜਦੋਂ ਬੰਦਾ ਉੱਠ ਕੇ ਬਹਿਗਾ, ਪਹਿਲਾ ਕੰਮ ਜਿਹਨੇ ਨਮਾਜ਼ ਦਾ ਨਾਂ ਲਿਆ, ਉਹਦਾ ਹਿਸਾਬ ਕਿਤਾਬ ਕੋਈ ਨਹੀਂ। ਮੁਨਕਰ ਨਕੀਰ ਆਏ ਹੋਏ ਤੁਰ ਜਾਣਗੇ, ਆਏ ਹੋਏ। ਦੂਜਾ ਕੰਮ ਮੈਂ ਪਿਛਲੇ ਜੁਮੇ ਵਾਅਦਾ ਕੀਤਾ ਸੀ, ਦੂਜਾ ਕੰਮ ਕਿ ਅਸੀਂ ਇੱਕ ਕੰਮ ਹੈ ਜਿਹਦਾ ਕੰਮ ਅਸ ਕੰਮ ਮੈਂ ਆਪਣੀਆਂ ਅੱਖਾਂ ਨਾਲ ਕਿਸੇ ਬੰਦੇ ਨੂੰ ਕਰਦਿਆਂ ਨਹੀਂ ਵੇਖਿਆ। ਮੈਂ ਬੜੇ ਬੜੇ ਆਲਮਾਂ ਨੂੰ ਜਨਾਜ਼ੇ ਪੜ੍ਹਾਉਂਦਿਆਂ ਵੇਖਿਆ, ਬੜੇ ਬੜੇ ਮੁਫਤੀਆਂ ਨੂੰ ਜਨਾਜ਼ੇ ਪੜ੍ਹਾਉਂਦਿਆਂ ਵੇਖਿਆ, ਬੜੇ ਬੜੇ ਉਲਮਾ ਦੇ ਮਗਰ ਜਨਾਜ਼ਾ ਪੜ੍ਹਿਆ, ਜਨਾਜ਼ਾ ਪੜ੍ਹ ਕੇ ਲੋਕੀ ਟੁਰ ਗਏ, ਕਬਰ 'ਤੇ ਦੁਆ ਮੰਗੀ, ਘਰ ਆ ਗਏ।
ਇਹ ਕੰਮ ਮੈਂ ਕੋਈ ਦਸਾਂ ਕਿਤਾਬਾਂ 'ਚ ਪੜ੍ਹਿਆ ਲੇਕਿਨ ਕਰਦਾ ਕੋਈ ਵੀ ਨਹੀਂ। ਇਸ ਕੰਮ ਨੂੰ ਕਹਿੰਦੇ ਨੇ ਤਲਕੀਨ ਜਾਂ ਤਲਕੀਨ। ਕੀ ਇਹਦਾ ਨਾਂ ਹੈ? ਤਲਕੀਨ। ਬੋਲੋ, ਤਲਕੀਨ। ਇੱਕ ਬੰਦਾ ਐਸਾ ਜਿਹੜਾ ਉਸ ਮੁਰਦੇ ਨੂੰ ਜਾਣਦਾ ਹੋਵੇ। ਮੇਰੀ ਗੱਲ ਸਮਝ ਆ ਗਈ ਜੇ? ਇਹ ਕਬਰ ਦੇ ਸਿਰਾਣੇ ਖੜਾ ਹੋ ਜਾਏ, ਬਾਕੀ ਬੇਸ਼ੱਕ ਟੁਰ ਜਾਣ। ਇਹ ਉਹਦਾ ਨਾਂ ਲਵੇ ਤੇ ਨਾਲ ਉਹਦੀ ਮਾਂ ਦਾ ਨਾਂ ਲਵੇ। ਗੱਲ ਸਮਝ ਆ ਗਈ? ਮਸਲਾ ਬਿਲਕੁਲ ਠੇਠ ਕਰਕੇ ਸਮਝਾਉਣ ਲੱਗਾ। ਕਿਹਦਾ ਨਾਂ ਲਵੇ? ਮਰਨ ਵਾਲੇ ਦਾ ਨਾਂ ਔਰ ਨਾਲ ਉਹਦੀ ਮਾਂ ਦਾ ਨਾਂ। ਯਾ ਰਸੂਲ ਅੱਲਾ, ਅਗਰ ਮਾਂ ਦਾ ਨਾਂ ਨਾ ਆਉਂਦਾ ਹੋਵੇ ਤੇ ਫਰਮਾਇਆ ਹਵਾ ਦਾ ਨਾਂ ਲੈ ਲਓ। ਤੁਹਾਨੂੰ ਕਵੇ ਓ ਅੱਲਾ ਦਿਆ ਬੰਦਿਆ, ਉੱਠ ਕੇ ਬਹੁ, ਬੁਲੰਦ ਆਵਾਜ਼ ਨਾਲ ਕਬਰ ਦੇ ਸਿਰਾਣੇ ਖਲੋ ਕੇ ਤਲਕੀਨ ਕਰਦੇ ਆਇਆ ਕੀ ਕਵੇ ਓ ਅੱਲਾ ਦੇ, ਯਾ ਅਬਦੁੱਲਾ, ਇਹ ਅੱਲਾ ਦਿਆ ਬੰਦਿਆ ਉੱਠ। ਯਾ ਰਸੂਲ ਅੱਲਾ, ਫਿਰ ਫਰਮਾਇਆ ਫਿਰ ਹੜਬੜਾ ਕੇ ਉੱਠਦਾ ਮੁਨਕਰ ਨਕੀਰ ਦੇ ਆਉਣ ਤੋਂ ਪਹਿਲੇ। ਜਦੋਂ ਉੱਠ ਕੇ ਬਹਿੰਦਾ ਉਹਦੀ ਨਜ਼ਰ ਇੰਨੀ ਵਸੀ ਹੁੰਦੀ ਹੈ ਉਸ ਬੰਦੇ ਨੂੰ ਪਛਾਣਦਾ ਵੀ ਜਿਹੜਾ ਖਲੋ ਕੇ ਆਵਾਜ਼ ਮਾਰ ਰਿਹਾ ਤੇ ਜਾਣਦਾ ਵੀ ਹੈ। ਬੋਲ ਰਿਹਾ, ਗੱਲ ਦੀ ਸਮਝ ਆ ਰਹੀ ਹੈ? ਅਜੇ ਤਾਜ਼ਾ ਤਾਜ਼ਾ ਦਫ਼ਨ ਕੀਤਾ, ਪਾਣੀ ਉੱਤੇ ਛਿੜਕਾਇਆ, ਉਹਨੂੰ ਕੀ ਕਹਿਣਾ ਅੱਲਾ ਦਿਆ ਬੰਦਿਆ ਉੱਠ। ਜਦੋਂ ਉਹ ਉੱਠਦਾ ਹੈ ਤੇ ਉੱਠ ਕੇ ਹਜ਼ੂਰ ਨੇ ਫਰਮਾਇਆ ਉਹਨੂੰ ਮੁਖਾਤਬ ਕਰਕੇ ਕਹਿੰਦਾ ਮੈਨੂੰ ਕੋਈ ਕੰਮ ਦੀ ਗੱਲ ਦੱਸ ਯਾਰ, ਕੋਈ ਹਦਾਇਤ ਕਰ। ਇੰਨੀ ਦੇਰ ਨੂੰ ਜ਼ਮੀਨ ਪਾੜਦੇ ਹੋਏ ਮੁਨਕਰ ਤੇ ਨਕੀਰ ਦੋਵੇਂ ਆ ਕੇ ਸੱਜੇ ਖੱਬੇ ਬਹਿ ਜਾਂਦੇ ਨੇ, ਲੇਕਿਨ ਉਹਦੀ ਤਵੱਜੋ ਕਿੱਧਰ ਹੁੰਦੀ ਹੈ? ਬੋਲੋ ਤੇ ਸਹੀ, ਸਾਥੀ ਵੱਲ। ਸਾਥੀ ਬੋਲ ਕੇ ਕਹੇਗਾ ਉਹ ਕਲਮਾ ਯਾਦ ਕਰ ਜਿਹੜਾ ਦੁਨੀਆ 'ਚ ਪੜ੍ਹਦਾ ਸੈਂ। ਬੋਲੋ ਬੋਲੋ, ਤਲਕੀਨ ਦੇ ਜੁਮਲੇ ਦੱਸ ਰਿਹਾ। ਉਹ ਕਲਮਾ ਯਾਦ ਕਰ ਜਿਹੜਾ ਦੁਨੀਆ ਵਿੱਚ ਪੜ੍ਹਦਾ ਸੈਂ, ਉਹ ਕਲਮਾ ਯਾਦ ਹੀ ਅਸ਼ਹਦੁ ਅੱਲਾ ਇਲਾਹਾ ਵਾਸ਼ਹਦੁ ਅੰਨਾ ਮੁਹੰਮਦਨ ਅਬਦੁਹੁ ਵਰਸੂਲੁ। ਉਹ ਜਿਹੜੇ ਦੋ ਤੇਰੇ ਕੋਲ ਆ ਕੇ ਬੈਠੇ ਨੇ ਸੱਜੇ ਤੇ ਖੱਬੇ, ਇਹ ਸੁਣ ਉਹ ਵੀ ਰਿਹਾ ਹੁੰਦਾ ਤੇ ਸੁਣ ਉਹ ਦੋਵੇਂ ਵੀ। ਬੋਲੋ ਤੁਸੀਂ, ਕਦੀ ਨਕਲ ਮਰਵਾਉਂਦੇ ਵੇਖੇ ਜੀ ਇਮਤਿਹਾਨ 'ਚ? ਤੁਹਾਡੀ ਸਮਝ, ਤੂੰ ਦਿੱਤੇ ਹੀ ਨਹੀਂ ਪਰਚਾ, ਤੈਨੂੰ ਕੀ ਪਤਾ ਨਕਲ ਕੀ ਹੁੰਦੀ ਹੈ? ਅੰਦਰ ਪੇਪਰ ਹੋ ਰਿਹਾ, ਲੋਕੀ ਬਾਹਰੋਂ ਕਹਿੰਦੇ ਲਿਖੋ ਏ ਜਮਾ ਬੀ ਬਰਾਬਰ ਸੀ, ਇਹ ਨਕਲ ਵਜੀ ਜਾ ਰਹੀ ਹੈ। ਕਿੰਨੀਆਂ ਛੂਟਾਂ ਦਿੱਤੀਆਂ ਰਸੂਲ ਨੇ, ਪੇਪਰ ਅੰਦਰ ਹੱਲ ਹੋਣਾ, ਮੁਮਤਿਨ ਕੋਲ ਬੈਠੇ ਨੇ ਤੇ ਬੂਟੀ ਬਾਹਰੋਂ ਲੱਗ ਰਹੀ ਹੈ। ਇਹ ਕੁਰਬਾਨ ਹੋਏ ਆਪਣੇ ਆਕਾ ਦੇ, ਉਹ ਹੁਣ ਕੋਲ ਬੈਠੇ ਨੇ, ਸੁਣ ਉਹ ਵੀ ਰਿਹਾ। ਬੋਲੋ ਤੇ ਸੁਣ, ਉਹ ਵੀ ਰਹੇ ਨੇ। ਉਹ ਇਹਨਾਂ ਨੂੰ ਕਹਿ, ਹਾਲਾਂ ਉਹ ਨਹੀਂ ਵੇਖ ਰਿਹਾ ਜਿਹੜਾ ਬਾਹਰ ਖਲੋਤਾ, ਜਿਹੜਾ ਬਾਹਰ ਖਲੋਤਾ ਉਹ ਉੱਚੀ ਬੋਲੋ, ਜਿਹੜਾ ਅੰਦਰ ਹੈ ਉਹ ਸੁਣ ਵੀ ਰਿਹਾ ਤੇ ਉਹਨਾਂ ਦੋਵਾਂ ਨੂੰ ਵੀ। ਉਹ ਇਹਨਾਂ ਨੂੰ ਕਹਿ ਅੱਲਾ ਮੇਰਾ ਰੱਬ ਏ, ਮੈਂ ਇਹਦੇ ਤੇ ਰਾਜ਼ੀ ਹਾਂ। ਆਏ ਹਾਏ ਹਾਏ, ਅੱਲਾ ਮੇਰਾ ਰੱਬ ਏ, ਮੈਂ ਇਹਦੇ ਤੇ ਰਾਜ਼ੀ ਹਾਂ। ਨੰਬਰ ਦੋ, ਇਹਨਾਂ ਨੂੰ ਕਹਿ ਦੀਨ ਮੇਰਾ ਇਸਲਾਮ ਏ, ਮੈਂ ਇਹਦੇ ਤੇ ਰਾਜ਼ੀ ਹਾਂ। ਇਹਨਾਂ ਨੂੰ ਕਹਿ ਇਮਾਨ ਤੇ ਕਿਤਾਬ ਮੇਰੀ ਕੁਰਾਨ ਏ, ਮੈਂ ਇਹਦੇ ਤੇ ਰਾਜ਼ੀ ਹਾਂ। ਤੇ ਜਿਹੜੀ ਸੂਰਤ ਸਾਹਮਣੇ ਪਿਆ ਵੇਨਾ, ਇਹ ਮੇਰਾ ਵੀ ਰਸੂਲ ਏ, ਤੁਹਾਡਾ ਵੀ ਰਸੂਲ ਏ। ਅਜੇ ਜੁਮਲਾ ਰਸੂਲ ਦਾ ਉਹਦੇ ਮੂੰਹ 'ਚ ਹੋਏਗਾ ਤੇ ਮੁਨਕਰ ਨਕੀਰ ਦੀ ਬਾਂਹ ਫੜ ਕੇ ਕਹੇਗਾ ਇਹਨੂੰ ਤੇ ਪਰਚਾ ਅਗਲਿਆਂ ਹੱਲ ਕਰਾਤਾ, ਆ ਚੱਲੀਏ। ਸਮਝ ਆਈ ਜੇ ਗੱਲ? ਕੋਈ ਬੰਦਾ ਖੜਾ ਹੋ ਕੇ ਦੱਸੇ ਜਿਹਨੇ ਜ਼ਿੰਦਗੀ 'ਚ ਕੀਤਾ ਹੋਵੇ ਜਾਂ ਕਰਦਿਆਂ ਵੇਖਿਆ ਹੋਵੇ, ਬੋਲੋ ਤੇ ਸਹੀ, ਫਿਰ ਇਹ ਮਸਲੇ ਦੱਸਣੇ ਚਾਹੀਦੇ ਨੇ ਨਾ। ਇਹ ਕਿਤਾਬਾਂ 'ਚ ਹੈ, ਕਈ ਬਾਸੀ ਕੜਾਈਆਂ 'ਚ ਵਾਲ ਆਉਣਗੇ, ਨਜ਼ਮ ਸ਼ਾਹ ਨੇ ਕਿੱਥੋਂ ਕਿਹਾ ਆਓ ਮੈਂ ਵਿਖਾਵਾਂ। ਤੇ ਜਦੋਂ ਹੈ ਤੇ ਕਰਨਾ ਚਾਹੀਦਾ, ਜੋ ਰੱਬ ਨੇ ਛੂਟ ਦਿੱਤੀ ਹੈ ਬੂਟੀ ਲਵਾਉਣ ਦੀ, ਬੋਲੋ ਤੇ ਸਹੀ, ਬੂਟੀ ਲਾਉਣ ਦੀ, ਰੱਬ ਨੇ ਬੂਟੀ ਲਵਾਉਣ ਦੀ, ਲਾਉਣ ਦੀ ਨਹੀਂ ਬੂਟੀ, ਬੂਟੀ ਜਾਣਦੇ ਹੋ ਧਿਆਨ ਦੇਣ ਵਾਲੇ ਬੱਚੇ, ਉਹਦੀ ਰੱਬ ਨੇ ਇਜਾਜ਼ਤ ਦਿੱਤੀ ਹੈ ਤੇ ਕੰਮ ਕਿਆ ਕਰੋ, ਕੰਮ ਕਰਿਆ ਕਰੋ। ਮੇਰਾ ਖਿਆਲ ਇਹ ਦੋਵੇਂ ਮਸਲੇ ਤੁਹਾਡੀ ਸਮਝ ਆ ਗਏ ਨੇ, ਨਹੀਂ ਹੈ ਗਿਆ ਹੈ? ਗੁਰੂ ਪ੍ਰੋ ਸਰਕਾਰ ਜਾਤ ਅੱਗੇ ਚੱਲੀ।
کال کے بڑا سکال سن گور امام الانبیاء صلی اللہ علیہ وسلم نے فرمایا جب منکر نکیر آ کے انہوں بٹھا دینے نے ہن تلقین کسی نے پڑھی نہیں بوٹی کسی نے لوائی نہیں تو ہن تو پھسیا تو کلا ہی ہے بولو تو بھائی ان اپنے مردیاں لئی فائدے کی گل کریا کرو آئندہ واسطے یہ گل میری یاد رکھیا کرو گے جنہوں عربی نہیں آتی پنجابی سمجھائیے او مرن والے فلانے فلانے دیا پترا فلانے فلانی دیا پترا وہ یہاں کہہ ہوئے میرا رب اللہ ہے انہوں دس میرا دین اسلام ہے انہوں دس میری کتاب اللہ دی بھیجی ہوئی تے امام قرآن ہے انہوں دس میرا رسول تہاڈے سامنے نظر پہ آؤں میں راضی ہوں یہ نعرہ تکبیر نعرہ رسالت جناب صاحب زادہ صاحب گل دی سمجھ آئی جے کہ جنہوں کو بوٹی لوانا نہ ہوئے تھی بولنا جی ایڈے اوکھے تو رب کی قسم میرے دونوں گردے تکلیف ہے میں جاؤں نہیں چاہتا مولوی بوہ سے بیٹھا ہے میں اتنے بوہے چن لگا کہ مولوی صاحب میں اج نہیں آ سکتا بلڈ ہونا پیشاب اور بہت پریشانی دے عالم لیکن تمہیں یہ چیزاں سکھان کی خاطر سمجھو یہ امام الانبیاء جنہوں اچھا جنہوں تلقین دس دیتی وہ جان چھٹ گئی وہ جان ہے لیکن جنہوں دسن والا کوئی نہیں یہ امام الانبیاء نے فرمایا جب وہ مردہ اٹھ کے بہ جانا ہے پہلا سوال اگر وہ مومن ہے تو کون کر دے بولو کڈے نلائک سٹوڈنٹ ہو تھی کون کرتا ہے منکر اگر وہ کافر بئی مان ہے تو کون کرتا ہے فرمایا سجے پاسے آگے منکر بہن دے او دے کھبے آدھو دے نال اے نکیر بیٹھا ہوں دے پہلا سوال پوچھ رہا ہے من ربو کا تیرا رب کیڑا کڈا کمال دا ساڈا نبی ہوئے عظیم نبی ہے سوال بھی دسے سو تے جواب بھی مینوں کوئی امتحان دسو دنیا دا جہدے وچ پرچے دے سوال بھی دسے ہون پہلے ایک اور مسئلہ یار جڑا میں اگے نہیں سا جانتا میں پڑھیا ہوں میں ایک دوست نے میرے کے ذکر بھی کیتا لیکن میں نہیں سا منتا پھر جڑا قبر دا حساب کتاب ہے ساڈے نبی تو پہلیاں امتاں دا یہ حقیقت ہے پہلے نہیں سی ہوندا انہاں دا حساب تاں دنیا چ ہو جاندا سی جے چنگے نے تے چنگے نے جے منکر نے تے عذاب دنیا چ آ جانا کوئی باندر بن گئے سور بن گئے کوئی رچھ بن گئے کسے نوں اللہ تعالیٰ نے برباد کرتا یہ پہلا امتحان جڑا رسالت ماب دا کسے نبی دے بارے چ رب نے قبر چ اودی امت کولوں نہیں پوچھیا سمجھ آئی جی گل دی یہ امتحان کدو شروع ہوا یہ پہلا پیپر ہے جڑا قبر چند ہے امام الانبیاء صلی اللہ علیہ وسلم نے فرمایا جب مردہ قبر چند ہے پہلا سوال وہ پوچھتے ہیں من ربو کا تیرا رب کیڑا ہے اگر وہ نیک بندہ ہے تو کہہ دا ربی اللہ میرا رب اللہ ہے دعا کرو یہ جواب اتنے قبر چ یاد رہے آمین کہو گا جی دوجا سوال وہ پوچھتے ہیں ماں دین تیرا دین کیڑا ہے وہ بول کے کہے گا دین علیہ السلام پاویں انگوٹھا چھا پیو بھی عربی بولے گا کیونکہ زبان ہی عربی اگے دین علی اسلام اے میرا دین اسلام ہے میں جدے تے بحث کرنی ہو تریجا سوال آ گیا اگر وہ پہلے سوال دا جواب نہیں دیندا تاں وی دوجا پوچھیا جائے گا مثلا بے ایمان بندہ ان پوچھدے نے من ربو کا تیرا رب کیڑا او کہندا لا ادری مینوں نہیں پتہ تاں وی انہاں کہنا کچھ نہیں دوجا سوال ایک گل میں بھول گیا پھر رپیٹ کرن لگا انہاں دے رنگ کالے سیاہ اکھاں تانبے دے ویگڑے وانگو دند گاند آیا دی اسے سنگا وانگو وال انہوں نے پیراں تک لمبے سمجھ آگی جگال دی اور دعا دے ہاتھے چھ ایک ایک اگ دا کوڑا ہوندہ ہے منکر دے ہاتھے چھ بھی لو دا کوڑا ہوندہ ہے جنہوں دوزخ دی اگ دی پان دیتی ہوندی ہے اور سمجھ آئی گال او آکے بے کے پہلا سوال پوچھتے ہیں من ربوک تیرا رب کیڑا ہے جے مومن مسلمانے ڈرے گا ہی نہیں جنہوں باروں تلقین ہو گئی ہے جنہوں نہیں ہوگی پھر بھی وہ مومن تے کہے گا ربی اللہ میرا رب بولو اللہ اچھا
اگر انہیں جواب نہیں دیتا نہیں آیا تو کہے گا لادری ہائے ہاتا ہائے ہاتا لادری ہائے افسوس مینو پتا نہیں. انہیں کہنا کچھ نہیں, دوجا سوال پوچھنا ماں دینوک تیرا دین بولو. جے بندہ چنگا ہے تو کہے گا دینی علی اسلام میرا دین کی ہے اسلام ہے, کہ جے نہیں پتا تو کہے گا لادری مینو علم ہے نہیں. انہوں نے تریجا سوال اے سوال ہی جہے دیکھو کنے جمعے میں بحث کرنی. تریجا سوال اے آ کے او دے سامنے تصویر آ جائے گی سبحان اللہ دے گئے یہ بحث ہے. تریجا سوال یہ بحث کرنی ہے, میں پتہ نہیں کنی مدت دو جمعے یا تین جمعے یا اج دے جمعے تسی بے سوادی کرو گے تو منٹے جی دس کے اگے گزر جاؤں گا. بعض قبراں وچ میرے نبی دا عکس تے فوٹو سامنے آؤں دا ہے اور وہ پوچھتے ہیں ماں کنتا تقولو فی اکہا عوضر رجل محمد صلی اللہ علیہ وسلم اے سونی صورت آلے نو دنیا چ کی آندا ہوندا سی بولو دے صحیح دنیا وچ دے بارے چ کی آندا ہوندا سی. اور نمبر دو جہے یہ چنگے نے انہوں دے واسطے قبر دا دروازہ کھل جاندہ ہے, مدینے دا گنبد کھل جاندہ ہے, حضور سامنے بیٹھے نظر آؤں تے جہے ادو والا نے آما واسطے فوٹو خاصا واسطے راہ کھلے تے جہے خاص الخاص نے سونا آتا ٹھہر جو میں آپ آ لوا سبحان اللہ گائے گا جی بول بول سبحان اللہ گائے. یہ کہاں نصیب میرے کہ تو آپ چل کے آتا, یہ کہاں گھر کے پڑھو یہ کہاں نصیب میرے کہ تو آپ چل کے آتا, کوئی جذبہ اے محبت میرے کام آ گیا ہے. اے امام الانبیاء دے قبر چاہندیاں تین سورنا پہلی سورت جڑے عام گناہگار مسلمانوں نے انہاں دی قبر سرکار دی عکس تے فوٹو دکھائی جائے گی, جڑے او دے نالو ذرا خاص لوگ نے انہاں واسطے پردے منکشف کر دیتے جان گے. کیا بات اٹھا کے مدینے دا تاجدار سامنے مدینہ دو فٹ دے یہ نظر آ رہا ہوئے گا کہ جڑے چنگے نے داتا حجویری ہے یا معین الدین حجویری ہے یا پیر زکیے انہاں دی قبر سرکار خود آؤندے نے او بول کے پوچھتے نے ماں کنتا تگولو فی حاضر رجل محمد او اے دے بارے اے دس اے دنیا وچ کی کہندا سی او سنن دی دے رے جیڑا کامل بندہ ہوئے گا او سرکار دے پیراں نوں جمڑ جائے گا او بولو سبحان اللہ کو کیڈا مقدرا والا ایڈا لمبا پی جائے گا جیڑا کہے گا توں تے میں اکو جے سوچ دے سی یار جہاں سرکار دی فوٹو سامنے آئے گی وہ پوچھن گے دس دنیا جے دے بارے چ پہلا سوال پوچھے انہیں جواب نہیں دیتا غلط جواب دیتا فرشتے آ کے آ کچھ نہیں. دوجا سوال پھر بھی پوچھے ماں دینوں کا تیرا دین کیڑا ہے اے دا بھی جواب غلط دیتا ہے. تریجا سوال پوچھے ماں کنتا تقولو فی حاضر رجل محمد دس دے بارے چ کی کہندا سے اگر اے دا جواب بھی اللہ نہ کرے وہ غلط دے دے تے نکیر کوڑا مار دا اگدا. حضور نے فرمایا وہ سوا دی ٹیری بن جاندا ہے تے قبر زمین تو لگ کے اسمان تک جڈی وسیع ہے ساری اگ نال بھر جاندی. یار گل سنو ایک سوال دا جواب میں جمعے تو پہلے بڑی دیر سوچدا رہا آخر میری سمجھ نہیں آیا لیکن میں تہانوں پرے تے پچیتی بنا کے تہاڈے کول لگا پوچھن اے کنے سوال پوچھے جاندے نے قبر چ نہیں تسی بولنا یار
ਕਿੰਨੇ ਪੁੱਛੇ ਜਾਂਦੇ ਨੇ? ਗਾਈ ਕੇ ਬੋਲੋ। ਅੱਛਾ, ਤਿੰਨ ਪੁੱਛੇ ਜਾਂਦੇ ਨੇ, ਅੱਲਾਹ ਕਿਹੜਾ ਹੈ, ਫਿਰ ਰੱਬ ਕਿਹੜਾ ਹੈ, ਤੇਰਾ ਦੀਨ ਕਿਹੜਾ ਹੈ, ਅਤੇ ਇਹਨੂੰ ਪੁੱਛਾਣ, ਤਿੰਨ ਨੇ ਨਾ। ਇਹ ਕਦੋਂ ਦੇ ਰੱਬ ਪੁੱਛਣ ਲੱਗਾ? ਬੋਲੋ ਬੋਲੋ, ਤੁਸੀਂ ਵੀ ਬੋਲੋ। ਹਜ਼ੂਰ ਦੀ ਆਮਦ ਤੋਂ ਬਾਅਦ। ਹੁਣ ਤੇ ਨਬੀ ਕਰੀਮ ਨੇ ਕਬਰ 'ਚ ਤੇ ਕਬਰ ਵਿੱਚੋਂ ਕਬਰ 'ਚ ਆਉਣਾ ਸੌਖਾ। ਜਿਹੜੇ ਪਹੁੰਚ ਗਏ ਉਹ ਮੇਰੇ ਲੋ ਸ਼ਾਬਾਸ਼ ਏ, ਤੇ ਤੁਹਾਡੇ 'ਚ ਇਹੋ ਜਨਮ ਜਿਹਨਾਂ ਦੀ ਉਂਗਲੀ ਫੜਾ ਕੇ ਮੈਨੂੰ ਦੱਸਣਾ ਪਏਗਾ ਆਏ। ਹੁਣ ਤੇ ਨੇ ਕਬਰ 'ਚ, ਇੱਕ ਕਬਰ 'ਚੋਂ ਦੂਜੀ ਕਬਰ 'ਚ ਜਾਣਾ ਸੌਖਾ। ਤੇ ਜਦੋਂ ਰਸੂਲ ਮਦੀਨੇ 'ਚ ਰਹਿੰਦੇ ਸਨ ਤੇ ਕੋਈ ਮਰਦਾ ਸੀ? ਬੋਲਦੇ ਸੀ ਯਾਰ, ਬੋਲ। ਜਾਂਦੇ ਹਰ ਇੱਕ ਦੀ ਕਬਰ 'ਚ ਨੇ। ਇਹਦਾ ਮਤਲਬ ਇਹ, ਸੋਹਣਾ ਕਬਰ ਤੋਂ ਬਾਹਰ ਹੋਵੇ ਫਿਰ ਵੀ ਜਾਂਦਾ। ਬੋਲੋ ਬੋਲੋ, ਫਿਰ ਵੀ ਜਾਂਦਾ। ਔਰ ਕਬਰ ਦੇ ਅੰਦਰ ਹੋਵੇ ਮਹਿਬੂਬ ਦੇ ਫਿਰ ਵੀ। ਇਹਦੀ ਵਜ਼ਾਹਤ ਮੈਂ ਤੈਨੂੰ ਅਗਲੇ ਜੁਮੇ ਦੱਸਾਂਗਾ ਇਨਸ਼ਾਅੱਲਾ ਅਜ਼ੀਜ਼। ਕਿ ਜੇ ਨਬੀ ਕਰੀਮ ਬਾਹਰ ਖੜੇ ਨੇ ਅਬੂ ਬਕਰ ਕੋਲ ਰਜ਼ੀ ਅੱਲਾਹ ਤਾਲਾ ਨੂੰ, ਬਾਹਰ ਖੜੇ ਨੇ ਅਲੀ ਕੋਲ, ਤਵਜੋ, ਬਾਹਰ ਖੜੇ ਨੇ ਉਸਮਾਨ ਕੋਲ, ਬਾਸ ਖੜੇ ਨੇ ਅਬੂ ਹੁਰੈਰਾ ਕੋਲ, ਬਾਹਰ ਖੜੇ ਨੇ ਸਾਦ ਕੋਲ, ਤੇ ਸਹਾਬੀ ਹੋ ਗਿਆ ਫੌਤ। ਹੁਣ ਨਬੀ ਕਰੀਮ ਨੇ ਜਾਣਾ ਉਹਦੀ ਕਬਰ 'ਚ, ਤੇ ਜੇ ਕਬਰ 'ਚ ਤੁਰ ਗਿਆ ਤੇ ਬਾਹਰ ਕੌਣ ਏ? ਤੇ ਜੇ ਬਾਹਰ ਖੜੇ ਨੇ ਤੇ ਅੰਦਰ ਕੌਣ? ਇਹਦਾ ਜਵਾਬ ਸੁਣਨਾ ਹੀ ਤੇ ਅਗਲੇ ਜੁਮੇ ਵੇਲੇ ਨਾਲ ਆਈ। ਤੈਨੂੰ ਮੈਂ ਇਹਦਾ ਜਵਾਬ ਦੱਸਾਂਗਾ। ਜਦੋਂ ਰਸੂਲ ਕਬਰੇ ਜਾਂਦਾ ਸੀ ਤੇ ਬਾਹਰ ਕੌਣ ਸੀ? ਤੇ ਜੇ ਬਾਹਰ ਖੜਾ ਸੀ ਤੇ ਅੰਦਰ ਕੌਣ ਜਾਂਦਾ? ਕਿੰਨੇ ਸਵਾਲ ਪੁੱਛੇ ਜਾਂਦੇ ਨੇ ਬੋਲੋ। ਇਮਾਮ ਉਲ ਅੰਬੀਆ ਨੇ ਫਰਮਾਇਆ, ਪਹਿਲਾ ਸਵਾਲ ਪੁੱਛਿਆ ਜਾਂਦਾ ਅੱਲਾ ਦੀ ਰਬੂਬੀਅਤ ਬਾਰੇ, ਤੇਰਾ ਰੱਬ ਕਿਹੜਾ? ਦੂਜਾ ਸਵਾਲ ਪੁੱਛਿਆ ਜਾਂਦਾ, ਤੇਰਾ ਦੀਨ ਕਿਹੜਾ? ਤੀਜਾ ਪੁੱਛਿਆ ਜਾਂਦਾ ਇਹਨੂੰ, ਬੋਲੋ ਇਹਨੂੰ। ਜੇ ਬੰਦਾ ਪਛਾਣ ਲਵੇ ਤੇ ਅੱਲਾਹ ਕਹਿੰਦਾ ਫਰਿਸ਼ਤਿਓ ਮੇਰੇ ਬੰਦੇ ਨੇ ਸੱਚ ਕਿਹਾ। ਗੈਬੀ ਆਵਾਜ਼ ਆਉਂਦੀ ਹੈ, ਮੇਰੇ ਬੰਦੇ ਨੇ ਬੋਲੋ ਸੱਚ ਕਿਹਾ ਹੈ। ਇਹਦੇ ਵਾਸਤੇ ਜੰਨਤ ਦਾ ਲਿਬਾਸ ਲੈ ਜਾਓ, ਇਹਦੇ ਲਈ ਜੰਨਤ ਦਾ ਵਿਛਾਉਣਾ ਬਣਾ ਦਿਓ, ਇਹਦੇ ਵਾਸਤੇ 70 ਹੱਥ ਲੰਮੀ ਤੇ 70 ਹੱਥ ਚੌੜੀ ਕਵਰ ਕਰ ਦਿਓ, ਇਹਦੇ ਵਾਸਤੇ ਨੂਰ ਦੀਆਂ ਬੱਤੀਆਂ ਬਾਲ ਦਿਓ। ਉਹ ਜਿਹੜੇ ਕੋੜੇ ਲੈ ਕੇ ਦੋ ਬੈਠੇ ਨੇ, ਉਹ ਇੱਕ ਫਿਕਰਾ ਕਹਿੰਦੇ ਨੇ, ਮੇਰਾ ਤੇ ਹੱਜ ਹੋ ਗਿਆ, ਤੇਰਾ ਮੈਨੂੰ ਨਹੀਂ ਪਤਾ ਵੀ ਤੂੰ ਘਰੋਂ 57 ਲੈ ਕੇ ਆਇਆ। ਉਹਨੂੰ ਕਹਿਣਗੇ ਸਾਹਮਣੇ ਵੇਖ, ਹੁਣ ਹਜ਼ੂਰ ਸਾਹਮਣੇ ਨੇ, ਦਰਵਾਜ਼ਾ ਖੁੱਲੇਗਾ ਦੋਜ਼ਖ ਦੀ ਹਾਵੀਆ। ਉਹਨੂੰ ਕਹਿਣਗੇ ਤੇਰਾ ਅਸਲ ਠਿਕਾਣਾ ਐ ਸੀ। ਯਾ ਅੱਲਾ, ਇਹਨਾਂ ਨੂੰ ਤੌਫੀਕ ਦੇ, ਇਹਨਾਂ ਦੇ ਦਿਮਾਗ 'ਚ ਫਿਕਰਾ ਪਵੇ, ਜਿਹੜਾ ਮੈਂ ਕਹਿਣ ਲੱਗਾ ਮੇਰੀ ਮਿਹਨਤ ਇੱਕ ਸਕੀਮ ਦੇ ਦੇਣ ਲੱਗਾ। ਇਹ ਤੇਰਾ ਅਸਲ ਘਰ ਐ ਸੀ, ਤੂੰ ਇਹਨੂੰ ਸੁਝਾ ਲਿਆ। ਜੋ ਕਹਿਣਾ ਸੀ ਰੱਬ ਤੇਰੀ ਸੇਨ ਚ ਪਾਇਆ ਭਰਾ, ਤੇਰਾ ਅਸਲ ਠਿਕਾਣਾ ਆ ਵੇਖ, ਅੱਗ ਵੀ ਬਲਦੀ ਆਇਆ ਸੀ, ਤੇ ਨਕੀਰ ਕੁੰਡੀ ਮਾਰ ਦੇਗਾ ਇਹਨੂੰ ਸੁਝਾਣ ਲਈ, ਹੁਣ ਇਹ ਨਹੀਂ ਆਇਆ। ਮੈਂ ਤੈਨੂੰ ਇੱਕ ਹੋਰ ਮਸਲਾ ਦੱਸਾਂ, ਬਾਕੀ ਅਗਲੇ ਜਿਵੇਂ ਪਤਾ ਨਹੀਂ ਹੁਣ ਕਬਰ ਦੇ ਮਜ਼ੂ ਨੂੰ ਕਿੰਨੇ ਅਰਸਾ ਚੱਲਣਾ, ਤੈਨੂੰ ਨਹੀਂ ਪਤਾ, ਤੁਸੀਂ ਲੁਤਫ ਲੈ ਰਹੇ ਹੋ, ਸਮਝ ਰਹੇ ਹੋ ਜਾਂ ਐਵੇਂ ਹੀ ਹੋ। ਜਿਹੜਾ ਬੰਦਾ ਕੁਰਾਨ ਪੜ੍ਹਨ ਦਾ ਆਦੀ ਹੁੰਦਾ, ਰਾਤ ਨੂੰ ਸੌਣ ਤੋਂ ਪਹਿਲੇ ਸੂਰਤ ਮੁਲਕ ਪੜ੍ਹ ਕੇ ਸੌਂਦਾ। ਕੀ ਪੜ੍ਹਦਾ ਸੂਰਤ? ਇਹ ਬੜੀ ਚੰਗੀ, ਮੈਂ ਤੈਨੂੰ ਦੱਸਾਂਗਾ ਪੰਜ ਚੀਜ਼ਾਂ ਜਿਨ੍ਹਾਂ ਦੇ ਨਾਲ ਕਬਰ ਦਾ ਸਾਹਬ ਹੁੰਦਾ ਹੀ ਨਹੀਂ। ਉਹ ਕਿਹੜੀਆਂ ਨੇ ਪੰਜ? ਇਹ ਤੈਨੂੰ ਹੌਲੀ ਹੌਲੀ ਦੱਸਾਂਗਾ, ਲੇਕਿਨ ਅਸੀਂ ਦੱਸਣ ਲੱਗਾ ਸਿਰਫ ਕੁਰਾਨ ਹਾਫਜ਼ਾਂ ਵਾਸਤੇ। ਜਿਹੜਾ ਬੰਦਾ ਕੁਰਾਨ ਪੜ੍ਹਨ ਦਾ ਆਦੀ ਹੈ, ਇਹ ਕੁਰਾਨ ਦੀ ਤਲਾਵਤ ਕਰਨ ਦਾ ਆਦੀ। ਮੇਰੇ ਨਬੀ ਨੇ ਫਰਮਾਇਆ, ਕੁਰਾਨ ਬੁਲੰਦ ਆਵਾਜ਼ ਨਾਲ ਪੜ੍ਹਿਆ ਕਰੋ, ਸ਼ੈਤਾਨ ਭੱਜ ਜਾਂਦਾ। ਜਾ ਕੇ ਬੋਲੋ, ਸ਼ੈਤਾਨ ਦੌੜ ਜਾਂਦਾ, ਨੱਸ ਜਾਂਦਾ। ਜਿਹੜੀ ਬੋਲੀ ਤੁਸੀਂ ਸਮਝਦੇ ਹੋ, ਕੁਰਾਨ ਬੁਲੰਦ ਆਵਾਜ਼ ਨਾਲ ਪੜ੍ਹਿਆ ਕਰੋ, ਸ਼ੈਤਾਨ ਨੱਸ ਜਾਂਦਾ, ਸ਼ੈਤਾਨ ਭੱਜ ਜਾਂਦਾ, ਸ਼ੈਤਾਨ
ਇਹ ਸਰਕਾਰ ਦੇ ਦੁਆਲ ਮਸੱਲਾ ਸਲਮ ਫੇਰ ਆਪਨੇ ਫਰਮਾਇਆ ਜਿਹੜਾ ਬੰਦਾ ਇਹ ਗੌਰ ਨਾਲ ਸੁਣਿਆ ਜੇ ਬੜਾ ਮਜ਼ਾ ਮੈਨੂੰ ਇਹਨੂੰ ਪੜ੍ਹਨ ਦੇ ਨਾਲ ਖੁਦਾ ਦੀ ਕਸਮੇ ਮਹਿਰਾਜ ਹੋ ਗਈ ਮੈਨੂੰ ਤੁਹਾਡਾ ਇਲਮ ਨਹੀਂ ਜਦੋਂ ਉਸ ਬੰਦੇ ਦੀ ਮੌਤ ਦਾ ਵਕਤ ਕਰੀਬ ਆਉਂਦਾ ਹੈ ਕਿਹੜੇ ਬੰਦੇ ਦਾ ਕੁਰਾਨ ਪੜ੍ਹਨ ਦਾ ਉਹ ਤੈਨੂੰ ਕੁਰਾਨ ਨਹੀਂ ਆਉਂਦਾ ਤੇ ਪੜ੍ਹ ਉਹ ਜੇ ਬਾਹਲਾ ਬੁੱਢਾ ਹੋ ਗਿਆ ਉਹ ਤੇ ਉਂਗਲੀਆਂ ਹੀ ਫੇਰਿਆ ਕਰ ਯਰਾਨਾ ਲਾ ਕੁਰਾਨ ਦੇ ਨਾਲ ਇਹ ਸਰਕਾਰ ਦੇ ਆਲਮ ਸੱਲਾ ਸਲਮ ਨੇ ਫਰਮਾਇਆ ਜਦੋਂ ਮਲਕਲ ਮੌਤ ਆਉਂਦਾ ਦੀ ਰੂਹ ਕਬਜ਼ ਕਰਨ ਵਾਸਤੇ ਸਿਰ ਵਾਲੇ ਪਾਸੇ ਕੁਰਾਨ ਆ ਕੇ ਖੜਾ ਹੋ ਜਾਂਦਾ ਤੇ ਉਹਦੀ ਰੂਹ ਨਿਕਲਦੀ ਵਹਿੰਦਾ ਰਹਿੰਦਾ ਇੱਕ ਵਾਰੀ ਸੁਭਾਨ ਅੱਲਾ ਕਹੀ ਗੱਜ ਕੇ ਬੋਲੋ ਸੁਭਾਨ ਅੱਲਾ ਉਹਦੀ ਰੂਹ ਨਿਕਲਦੀ ਹੋਈ ਕੌਣ ਕੁਰਾਨੇ ਪਾਕ ਵਹਿੰਦਾ ਰਹਿੰਦਾ ਹੈ ਇਹ ਯਾਰ ਰਸੂਲ ਅੱਲਾ ਫੇਰ ਆਪਨੇ ਫਰਮਾਇਆ ਜਦੋਂ ਉਹਨੂੰ ਗੁਸਲ ਦੇ ਕੇ ਕਫਨ ਪਵਾ ਲੈਂਦੇ ਹੋ ਤੁਸੀਂ ਉਹਨੂੰ ਚਾਰ ਪਾਈ ਤੇ ਲਟਾਉਂਦੇ ਹੋ ਉਹਦੇ ਬੰਦ ਖੋਲ ਕੇ ਕੁਰਾਨ ਸੀਨੇ 'ਚ ਦਾਖਲ ਹੋ ਜਾਂਦੇ ਮੌਤ ਦੇ ਵਕਤ ਸਰਾਣੇ ਮੌਲਵੀ ਸੁਣੀ ਗੌਰ ਨਾਲ ਜਦੋਂ ਮਰ ਜਾਂਦਾ ਗੁਸਲ ਦੇ ਕੇ ਕਫਨ ਪਵਾਈਦਾ ਤੇ ਕਫਨ ਦੇ ਬੰਦ ਖੋਲਦਾ ਗੱਲ ਤੇ ਸੁਣ ਤੇਰੀ ਦੌਲਤ ਪਿੱਛੇ ਰਹਿ ਗਈ ਤੇਰੀ ਔਲਾਦ ਧੀਆਂ ਪੁੱਤਰ ਪਿੱਛੇ ਰਹਿ ਗਏ ਤੇਰੀਆਂ ਜ਼ਮੀਨਾਂ ਤੇ ਮੁਰੱਬੇ ਪਿੱਛੇ ਰਹਿ ਗਏ ਤੇ ਕੁਰਾਨ ਤੇਰੇ ਸੀਨੇ ਤੇ ਸਰਾਰ ਹੋ ਗਿਆ ਇਮਾਮ ਉਲੰਬੀਆ ਫਿਰ ਸਰਕਾਰ ਦੇ ਆਲਮ ਸੱਲਾ ਸਲਮ ਨੇ ਫਰਮਾਇਆ ਜਦੋਂ ਮੁਨਕਰ ਨਕੀਰ ਆਉਂਦੇ ਨੇ ਇਹਨੂੰ ਉਠਾ ਕੇ ਬਾਂਧਦੇ ਨੇ ਖੁਦਾ ਦੀ ਕਸਮੇ ਮੈਂ ਜੁਮਲੇ ਪੜ੍ਹੇ ਜੇ ਉਹਨਾਂ ਦੋਵਾਂ ਡਰਾਉਣਿਆਂ ਫਰਿਸ਼ਤਿਆਂ ਤੇ ਮੁਰਦੇ ਦੇ ਦਰਮਿਆਨੇ ਚ ਇਹ ਕੁਰਾਨ ਆ ਕੇ ਖੜਾ ਹੋ ਜਾਂਦਾ ਹੈ ਕਹਿੰਦਾ ਇਹਨੂੰ ਤੰਗ ਨਾ ਕਰੋ ਬੜਾ ਥੱਕਿਆ ਹੋਇਆ ਹੈ ਜਾਗੋ ਇਹ ਸੁਭਾਨ ਅੱਲਾ ਕਹੋ ਉਹਨਾਂ ਦੋਵਾਂ ਦੇ ਤੇ ਮੁਰਦੇ ਦੇ ਦਰਮਿਆਨ ਚ ਉਹ ਆਉਂਦੇ ਨੇ ਭਰਾਓ ਅਸੀਂ ਇਹਨੂੰ ਪੁੱਛੀਏ ਪੜ੍ਹਾਓ ਅਸੀਂ ਇਹਦਾ ਹਿਸਾਬ ਲਈਏ ਅਸੀਂ ਇਹਦੇ ਕੋਲੋਂ ਸਵਾਲ ਜਵਾਬ ਕਰੀਏ ਕੁਰਾਨ ਕਹਿੰਦਾ ਮੈਨੂੰ ਉਸ ਜ਼ਾਤ ਦੀ ਕਸਮ ਜਿਹਦਾ ਮੈਂ ਕਲਾਮ ਹਾਂ ਉਹ ਜਿੰਨੀ ਦੇਰ ਤੱਕ ਇਸ ਮਰਨ ਵਾਲੇ ਨੂੰ ਮੈਂ ਜੰਨਤ ਨਾ ਵਾੜ ਲਵਾਂ ਮੈਂ ਉਨੀ ਦੇਰ ਤੱਕ ਇਹਦਾ ਸਾਥ ਛੱਡਣਾ ਨਹੀਂ ਇਹਦਾ ਸਾਥ ਗੱਲ ਅੱਗੇ ਚਲੋ ਅੱਛਾ ਯਾਰ ਰਸੂਲ ਅੱਲਾ ਫੇਰ ਇੱਕ ਵਾਰ ਫੇਰ ਦੁਹਰਾਓ ਜਦੋਂ ਬੰਦਾ ਮਰਨ ਲੱਗਦਾ ਕੁਰਾਨ ਪੜ੍ਹਨ ਵਾਲੇ ਦਾ ਕੁਰਾਨ ਕਿੱਥੇ ਹੁੰਦਾ ਸਰਾਣੇ ਜਦੋਂ ਬੰਦੇ ਨੂੰ ਗੁਸਲ ਤੇ ਕਫਨ ਪਾ ਲਿਆ ਜਾਂਦਾ ਉਹਦੇ ਸੀਨੇ ਤੇ ਸਵਾਰ ਹੋ ਜਾਂਦਾ ਫਿਰ ਜਦੋਂ ਕਬਰੇ 'ਚ ਮੁਨਕਰ ਨਕੀਰ ਆਉਂਦੇ ਨੇ ਉਹਨਾਂ ਦੇ ਅੱਗੇ ਕੰਧ ਬਣ ਜਾਂਦਾ ਦੀਵਾਰ ਬਣ ਜਾਂਦਾ ਉਹਨਾਂ ਨੂੰ ਕਹਿੰਦਾ ਜਿੰਨੀ ਦੇਰ ਉਹ ਆਉਂਦੇ ਨੇ ਪਰਾਂ ਉਹਦਾ ਹਿਸਾਬ ਲਈਏ ਤੇ ਇਹ ਕਹਿੰਦਾ ਜਿੰਨੀ ਦੇਰ ਤੱਕ ਮੈਨੂੰ ਜੰਨਤ ਨਾ ਵਾੜ ਲਵਾਂ ਮੈਂ ਇਹਨੂੰ ਛੱਡਣਾ ਬੋਲੋ ਅੱਗੇ ਚੱਲ ਅੱਜ ਉਹਨਾਂ ਸੁਣ ਗੌਰ ਨਾਲ ਉਹਨੂੰ ਮਰਨ ਵਾਲੇ ਨੂੰ ਕਹਿੰਦਾ ਉਹ ਪਹਿਚਾਣਦਾ ਨਹੀਂ ਇਹ ਕੌਣ ਹੈ ਉਹਨੂੰ ਮਲੂਮ ਹੁੰਦਾ ਯਾਰ ਬੜਾ ਮੇਰਾ ਕੋਈ ਖੈਰ ਖਾ ਜਿਹੜਾ ਸੌਖੀ ਮੰਜ਼ਿਲ 'ਚ ਮੇਰੇ ਨਾਲ ਉਹਨੂੰ ਕਹਿੰਦਾ ਲੈ ਵੀ ਕਰਮਾਂ ਵਾਲਿਆ ਮੈਂ ਕਸੂਰੀ ਕੰਮ ਚੱਲਿਆ ਘਬਰਾਈ ਨਾ ਮੁਨਗਨ ਕੀ ਤੁਰ ਜਾਂਦੇ ਨੇ ਉਹਨੂੰ ਕਹਿੰਦਾ 2 ਮਿੰਟ ਰੈਸਟ ਕਰ ਤੇ ਮੈਂ ਹੁਣੇ ਅੱਲਾ ਦੀ ਕਸਮ ਮੈਂ ਜੀ ਪੜਿਆ ਜੇ ਕਿਤਾਬਾਂ ਮੇਰੇ ਘਰ ਜੁਮੇ ਤੋਂ ਬਾਅਦ ਆਓ ਮੈਂ ਤੁਹਾਨੂੰ ਵਿਖਾਵਾਂ ਛੜੀ ਦੇਰ ਘਬਰਾਈ ਨਾ ਇਹ ਡਰੀ ਨਾ ਮੈਂ ਚੱਲਿਆ ਅੱਲਾ ਦੀ ਬਾਰਗਾਹ 'ਚ ਉਹ ਲਦੋ ਨਹੀਂ ਚਿਲ ਮਿਲਾ ਦੁਨ ਹਕੀ ਮਿਨ ਖਬੀ ਅੱਲਾ ਦੇ ਲਦੋਨੇ ਪਹੁੰਚ ਕੇ ਇਹ ਕਹਿੰਦਾ ਰੱਬੁਲ ਆਲਮੀਨ ਇਹ ਚਾਰ ਚੀਜ਼ਾਂ ਦਾ ਸਵਾਲ ਹੈ ਮੇਰੇ ਮਾਲਕ ਮੈਨੂੰ ਇੱਕ ਚਾਦਰ ਚਾਹੀਦੀ ਹੈ ਨੂਰ ਦੀ ਹਾਏ ਹਾਏ ਗੱਲ ਕੇ ਬੋਲੋ ਸੁਭਾਨ ਅੱਲਾ ਇਹ ਪਰਵਰਦਿਗਾਰ ਆਲਮ ਇੱਕ ਨੂਰ ਦੀ ਚਾਦਰ ਚਾਹੀਦੀ ਹੈ ਅੱਲਾ ਹੁਕਮ ਦਿੰਦਾ ਕੀ ਕਰੀ ਬਸ ਚਾਹੀਦੀ ਹੈ ਬੋਲੋ ਨੂਰ ਦੀ ਬੋਲੋ ਬੋਲੋ ਇਹ ਰੱਬੁਲ ਆਲਮੀਨ ਇਹਨੂੰ ਚਾਦਰ ਅਤਾ ਕਰੋ ਜਬਰੀਲ ਜਦੋਂ ਚਾਦਰ ਮਿਲ ਜਾਂਦੀ ਕਹਿੰਦਾ ਰੱਬੁਲ ਆਲਮੀਨ ਦੋ ਮੈਨੂੰ ਸੁੰਦਰ ਤੇ ਸਤਬਰਗ ਦੇ ਨੂਰੀ ਤਕੀਏ ਚਾਹੀਦੇ ਰੱਬੁਲ ਆਲਮੀਨ ਅਤਾ ਫਰਮਾਉਂਦਾ ਜਬਰੀਲ ਇਹਨੂੰ ਇਹ ਸੁੰਦਸ ਤੇ ਇਸ ਤਬਰਕ ਦੇ ਇਹ ਨੂਰੀ ਤਕੀਏ ਵੀ ਦੋ ਦੇ ਦੇ ਇਹ ਰੱਬੁਲ ਆਲਮੀਨ ਅਜੇ ਮੈਂ ਜਾਣਾ ਨਹੀਂ ਦੋ ਨੂਰੀ ਮੋਮਬੱਤੀਆਂ ਚਾਹੀਦੀਆਂ ਨੇ ਜੰਨਤ ਦੀਆਂ ਗੱਜ ਕੇ ਕਹੋ ਸੁਭਾਨ ਅੱਲਾ ਪਹਿਲਾ ਸਵਾਲ ਰੱਬੁਲ ਆਲਮੀਨ ਚਾਦਰ ਚਾਹੀਦੀ ਹੈ ਸਬਜ਼ ਰੰਗ ਦੀ ਰੇਸ਼ਮੀ ਜੰਨਤ ਹੀ ਹੋਵੇ
ਕਿਸੇ ਮੇਲੇ ਦੀ ਨਹੀਂ ਚਾਹੀਦੀ। ਇਹ ਰੱਬੋ ਲਾਲਮੀਨ ਚਾਦਰ ਮਿਲ ਗਈ, ਹੋਰ ਮੰਗ। ਇਹ ਪਰਵਰਦਿਗਾਰ ਆਲਮ ਦੋ ਨੂਰੀ, ਗੱਲ ਕੇ ਬੋਲੋ, ਦੋ ਨੂਰੀ ਤਕੀਏ ਚਾਹੀਦੇ ਨੇ। ਇਹ ਪਰਵਰਦਿਗਾਰ ਦੋ ਮੋਮਬੱਤੀਆਂ ਤੇ ਕੰਦੀਲਾ ਚਾਹੀਦੀਆਂ ਨੇ ਜੰਨਤ ਦੇ ਨੂਰ ਦੀਆਂ, ਉਹ ਵੀ ਮਿਲ ਗਈਆਂ। ਤੇ ਹੁਣ ਤਿੰਨ ਕਦਮ ਤੁਰੇਗਾ ਲੈ ਕੇ ਕਿੰਨੀਆਂ ਚੀਜ਼ਾਂ, ਬੋਲੋ ਉੱਚੀ ਬੋਲੋ, ਕਿੰਨੀਆਂ। ਮੁਰਦੇ ਨੂੰ ਕਹਿ ਕੇ ਆ ਵੀ ਡਰੀ ਨਾ ਮੈਂ ਆਇਆ, ਉਹ ਸੋਚੀ ਪਿਆ ਬੰਦਾ ਕੌਣ ਸੀ ਜਿਹੜਾ ਮੈਨੂੰ ਕਾਲਿਆਂ ਕੋਲੋਂ ਵੀ ਬਚਾ ਗਿਆ। ਕਸਮ ਚੁੱਕ ਕੇ ਦੱਸੋ ਕਦੀ ਇਹ ਗੱਲਾਂ ਸੁਣੀਆਂ ਜੇ, ਬੋਲੋ ਉਹ ਜਿਹੜਾ ਮੈਨੂੰ ਇਹਨਾਂ ਕਾਲਿਆਂ ਦੇ ਡਰਾਉਣਿਆਂ ਕੋਲੋਂ ਵੀ ਬਚਾ ਗਿਆ, ਤੇ ਮੈਨੂੰ ਕਹਿੰਦਾ ਹੁਣ ਖੋਰੇ ਕਿੱਥੇ ਗਿਆ। ਯਾ ਅੱਲਾ ਇੱਕ ਚਾਦਰ ਦੇ, ਯਾ ਅੱਲਾ ਇੱਕ ਸਬਜ਼ ਰੰਗ ਦੀ ਜੰਨਤੀ ਚਾਦਰ, ਸਬਜ਼ ਰੰਗ ਦੀ ਜੰਨਤੀ ਚਾਦਰ। ਯਾ ਅੱਲਾ ਉਹ ਕੀ ਚਾਹੀਦੇ ਜੀ, ਦੋ ਤਕੀਏ ਚਾਹੀਦੇ ਨੇ, ਨੂਰੀ ਮਿਲ ਗਿਆ। ਯਾ ਅੱਲਾ ਦੋ ਬੱਤੀਆਂ ਚਾਹੀਦੀਆਂ ਨੇ ਜੰਨਤ ਦੀਆਂ, ਮੋਮਬੱਤੀਆਂ ਮਿਲ ਗਈਆਂ। ਤਿੰਨ ਕਦਮ ਤੁਰ ਕੇ ਫਿਰ ਅੱਲਾ ਦੀ ਕੁੰਡੀ, ਉਹ ਹੁਣ ਕੀ ਚਾਹੀਦਾ ਜੀ, ਯਾ ਅੱਲਾ ਥੋੜੇ ਜਿਹਾ ਯਾਸਮੀਨ ਦੇ ਫੁੱਲ ਚਾਹੀਦੇ ਨੇ। ਕੋਈ ਮਜ਼ਾ ਆ ਰਿਹਾ ਜਾਂ ਬੋਰ ਹੋ ਰਿਹਾ ਹੋ? ਚਾਰ ਚੀਜ਼ਾਂ, ਪਹਿਲੀ ਚੀਜ਼ ਬੋਲੋ, ਨੂਰੀ ਸਬਜ਼ ਰੰਗ ਦੀ ਚਾਦਰ, ਨੰਬਰ ਦੋ ਦੋ ਤਕੀਏ, ਨੰਬਰ ਤਿੰਨ ਦੋ ਨੂਰੀ ਬੱਤੀਆਂ, ਤੇ ਨੰਬਰ ਚਾਰ ਯਾਸਮੀਨ ਦੇ ਫਰਦੌਸ ਦੀ ਜੰਨਤ ਦੇ ਫੁੱਲ। ਲੋ ਭਾਈ, ਉਹ ਪੀਰ ਜ਼ਕੀ ਸ਼ਾਹ ਦਾ ਉਰਸ ਹੋਵੇ, ਸਾਹਿਬਜ਼ਾਦਾ ਸਾਹਿਬ ਇਜਾਜ਼ ਸ਼ਾਹ ਸਾਹਿਬ ਬੈਠੇ ਹੋਣ, ਇਹ ਪੀਰ ਜੀ ਰੋਟੀ ਚਾਹੀਦੀ ਏ, ਉਹ ਸੁਭਾਨ ਅੱਲਾ ਦੇ ਗਏ, ਉਹ ਸਰਕਾਰ ਇੰਨੇ ਡੋਂਗੇ ਗੋਸ਼ਤ ਤੇ, ਉਹ ਦਿਓ ਭਾਈ, ਉਹ ਬੰਦਾ ਅਗੋਂ ਲਿਜਾਣਾ, ਬਸ ਮੈਂ ਚਲਾ ਜਾਵਾਂ ਤੇ ਸਾਰੇ ਮੋੜਨਾ ਇਹਨਾਂ ਨੇ ਨਹੀਂ, ਇਹ ਸਰਕਾਰ ਇੰਨੇ ਨਾਨ ਵੀ ਦਿਓ ਨਾਲ। ਤੇ ਇਹ ਤੇ ਅੱਲਾ ਦਾ ਕਲਾਮ ਏ, ਜਿਹਦਾ ਕਲਾਮ ਏ ਉਹਨੂੰ ਪਿਆਂਦਾ। ਇੱਕ ਘੜੀ ਨਾ ਵੇਖੀ ਚਾਦਰ ਦੇ ਹਰੀ, ਦੋ ਤਕੀਏ ਦੇ ਨੂਰ ਦੇ, ਦੋ ਮੋਮਬੱਤੀਆਂ ਦੇ ਇੰਨੇ ਕੁ, ਉੱਚੀ ਬੋਲੋ ਯਾਸਮੀਨ ਦੇ, ਇੱਕ ਵਾਰੀ ਕਹਿ ਮੂੰਹ ਯਾਸਮੀਨ ਦੇ ਦੂਰ ਪਰ ਨਬੀ ਦਾ ਤੇ। ਇਹ ਮਾਮੂਲ ਅੰਬਿਆ ਨੇ ਫਰਮਾਇਆ ਜਦੋਂ ਇਹ ਚਾਰੇ ਚੀਜ਼ਾਂ ਲੈ ਲੈਂਦਾ, ਨੂਰ ਦੀ ਚਾਦਰ, ਨੂਰ ਦੇ ਤਕੀਏ, ਨੂਰ ਦੀਆਂ ਬੱਤੀਆਂ ਔਰ ਯਾਸਮੀਨ ਦੇ ਫੁੱਲ, ਇਹ ਲੈ ਕੇ ਸੱਤਵੇਂ ਆਸਮਾਨ ਤੋਂ ਜਦੋਂ ਜ਼ਮੀਨ ਦੇ ਉਤਰਦਾ, ਚੋ ਛੇਵੇਂ ਆਸਮਾਨ ਦੇ, ਇੱਕ ਆਧਾਰ ਫਰਿਸ਼ਤਾ ਘੇਰ ਲੈਂਦਾ, ਅੱਲਾ ਦੇ ਕਲਾਮ ਕਿੱਥੇ ਚੱਲਿਆ। ਮਜ਼ਾ ਆ ਰਹੀ, ਤੇਰੀ ਤਾਰੀਫ ਕਰ ਰਿਹਾ, ਅੱਜ ਤੇ ਤੈਨੂੰ ਚਾਹੀਦਾ ਮੇਰੀਆਂ ਜੇਬਾਂ ਭਰਨੀਆਂ, ਕਿਉਂ ਜੀ ਟੀਸੀ ਹੈ ਨਾ ਅਖੀਰ ਦੀ। ਆਹਾ, ਉਹਨੇ ਕਿਹਾ ਏ ਹਜ਼ਾਰ ਫਰਿਸ਼ਤਾ ਛੇਵੇਂ ਆਸਮਾਨ ਦਾ ਘੇਰ ਲੈਂਦਾ, ਅੱਲਾ ਦੇ ਕਲਾਮ ਕਿੱਥੇ ਚੱਲਿਆ ਇਹ ਕਬਰੇ ਚ, ਅਖੇ ਸਾਨੂੰ ਵੀ ਨਾਲ ਲੈ ਚੱਲ। ਇੱਕ ਹਜ਼ਾਰ ਫਰਿਸ਼ਤਾ ਇਹਦੇ ਨਾਲ, ਦਾਏ ਬਾਏ ਫਰਿਸ਼ਤੋਂ ਕੀ ਬਾਰਾਤ ਹੈ, ਦਾਏ ਬਾਏ ਫਰਿਸ਼ਤੋਂ ਕੀ ਬਾਰਾਤ ਹੈ, ਦਾਏ ਬਾਏ ਫਰਿਸ਼ਤੋਂ ਹਰਜ਼ੂਰ ਨੂਰੀ ਸੋਗਾਤ ਹੈ, ਸਰ ਪੇ ਨੂਰਾਨੀ ਸੇਹਰੇ ਕੀ ਕਿਆ ਬਾ, ਸਰ ਪੇ ਨੂਰਾਨੀ ਸੇਹਰੇ ਸ਼ਾਦੂਲਾ ਬਣਾਜ ਕੀ ਰਾਤ ਹੈ। ਇਹ ਅੱਲਾ ਦਾ ਕੁਰਾਨ ਦਰਮਿਆਨ ਚ ਇਨਸਾਨੀ ਸ਼ਕਲ ਚ, ਇੱਕ ਹਜ਼ਾਰ ਨੂਰੀ ਫਰਿਸ਼ਤੇ ਨਾਲ, ਸਬਜ਼ ਰੰਗ ਦੀ ਨੂਰ ਦੀ ਚਾਦਰ, ਹੁਣ ਸਮਝ ਅਸੀਂ ਵਲੀਆਂ ਦੇ ਦਰਬਾਰਾਂ ਤੇ ਹਰੀਆਂ ਚਾਦਰਾਂ ਪਾਉਂਦੇ ਹਾਂ, ਸਾਨੂੰ ਤੇ ਤੂੰ ਡੱਕ ਲਿਆ, ਫਰਿਸ਼ਤਿਆਂ ਨੂੰ ਵੀ ਡੱਕ। ਜਾਗੋ ਜਾਗੋ, ਅਸੀਂ ਹਰੀਆਂ ਚਾਦਰਾਂ ਪਾਉਂਦੇ ਹਾਂ, ਅੱਲਾ ਦਾ ਕੁਰਾਨ ਹਰੀ ਚਾਦਰ ਮੰਗੀ ਖਲੋਤਾ ਜੀ, ਉਹ ਆਂਦਾ ਮੈਂ ਅੰਦਰ ਪਾ ਰਿਹਾ, ਤੁਸੀਂ ਉੱਤੇ ਪਾਓ, ਮੇਰੀ ਸੁਨਤ ਅਦਾ ਕਰੋ, ਮੈਂ ਫੁੱਲ ਰੱਬ ਕੋਲੋਂ ਮੰਗ ਕੇ ਲਿਆਇਆ, ਤੁਸੀਂ ਜ਼ਮੀਨ ਦੀਆਂ ਬਾਗਾਂ 'ਚੋਂ ਤੋੜ ਕੇ ਲਿਆਓ, ਅਸੀਂ ਕੁਰਾਨ ਦੀ ਸੁਨਤ ਅਦਾ ਕਰੋ। ਗੱਲ ਦੀ ਸਮਝ ਆ ਰਹੀ? ਸੁਣ ਗੌਰ ਦੇ ਨਾਲ,
ਮੈਂ ਪਿਆ ਬਿਆਨ ਕਰਨਾ ਕਿੰਨੇ ਫਰਿਸ਼ਤੇ ਨਾਲ ਮਿਲਦੇ ਨੇ ਬੋਲੋ ਗੱਜ ਕੇ, ਇੱਕ ਆਧਾਰ ਫਰਿਸ਼ਤਾ ਛੇਵੇਂ ਆਸਮਾਨ ਦਾ, ਕਿਹੜੇ ਆਸਮਾਨ ਦੇ ਨੇ ਗੱਜ ਕੇ ਬੋਲੋ, ਕਿਹੜੇ ਦੇ? ਛੇਵੇਂ ਆਸਮਾਨ ਦੇ। ਇਹ ਜਦੋਂ ਕਬਰੇ ਚ ਆਉਂਦਾ ਹੈ ਉਹਨਾਂ ਨੂੰ ਕਹਿੰਦਾ ਮੈਂ ਤੇ ਘਬਰਾ ਨਾ ਜਾਏ, ਦੋ ਮਿੰਟ ਖਲੋਇਆ ਜੇ ਮੈਂ ਇਕੱਲਾ ਜਾ ਨਾ ਜਾ ਕੇ, ਕਹਿੰਦਾ ਸੁਣਾ ਬਈ ਸੰਗਿਆ ਮੈਂ ਕੰਮ ਗਿਆ ਸਾਡੇ ਰਿਆ ਦੇ ਨਹੀਂ ਆਏ ਆਏ ਹਾਏ ਕਿੱਡਾ ਬਾ ਵਫਾ ਹੋਏ, ਜਿਹਦੀ ਕਲਾਮ ਏਡੀ ਬਾ ਵਫਾ ਹੈ ਉਹਦਾ ਹਬੀਬ ਕਿੱਡਾ ਬਾ ਵਫਾ ਹੋਏਗਾ। ਆ ਕੇ ਪੁੱਛਦਾ ਸੁਣਾ ਵੀ ਸੰਗਿਆ, ਉਹ ਘਬਰਾਇਆ ਤੇ ਨਹੀਂ ਮੈਂ ਕੰਮ ਗਿਆ ਸਾ, ਅਖੇ ਕਿੱਥੇ ਗਿਆ ਸੇ ਮਾਮਾ ਨੰਦਾ, ਤੂੰ ਹੈ ਕੌਣ ਦੱਸ, ਏਡਾ ਕਰਮਾਂ ਵਾਲਾ ਕੌਣ ਹੈ? ਕਦੀ ਸੁਣੀਆਂ ਜੇ ਗੱਲਾਂ, ਇਹ ਕਰਮਾਂ ਵਾਲਾ ਕੌਣ ਹੈ? ਉਹ ਕਹਿੰਦਾ ਮੈਂ ਬਾਅਦ ਹੀ ਦੱਸਾਂਗਾ, ਪਹਿਲੇ ਉੱਠ ਕੇ ਖੜਾਓ ਮੈਂ ਤੇਰੇ ਥੱਲੇ ਚਾਦਰ ਵਜਾਵਾਂ, ਉੱਠ ਕੇ ਖੜਾ ਤੇਰੇ ਥੱਲੇ ਹਰੀ ਤੇਰੇ ਪੈਰਾਂ ਥੱਲੇ, ਰੱਬ ਦੀ ਕਸਮ ਆ ਮੈਂ ਵਿਖਾਵਾਂ, ਅਗਰ ਮੈਂ ਗਲਤ ਕਹਿਣਾ ਤੇ ਦੋਜ਼ਖ ਦੇ ਕੁੱਤੇ ਮੇਰੀ ਜ਼ਬਾਨ ਖਾਣ, ਤੇ ਜੇ ਹਾਕੇ ਤੇ ਸ਼ੱਕ ਨਾ ਕਰੀ, ਸ਼ੱਕ ਨਾ ਕਰੀ, ਹਾਂ ਖੜਾ ਤੇਰੇ ਪੈਰਾਂ ਥੱਲੇ, ਹਾਏ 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 ਤੇਰੇ, ਤੂੰ ਪਛਾਣ ਲਿਆ ਓਏ ਇੰਨੀਆਂ ਟੌਰਾਂ ਕਿਉਂ? ਉਹਨੇ ਕਿਹਾ ਤੂੰ ਸੁਣਾਣ ਲਿਆ, ਜਿਹੜਾ ਸੁਣਾਣ ਲਵੇ ਉਹਦੀ ਇੰਨੀ ਟੌਰ ਹੈ, ਤੇ ਜਿਹੜਾ ਮੰਨ ਲਵੇ, ਜਾਗੋ ਜਾਗੋ ਉਹ ਖੜਾ ਤੇਰੇ ਪੈਰਾਂ ਥੱਲੇ ਹਰੀ। ਸੁਣ ਸੁਣ ਅੱਗੋ ਫਿਕਰੇ ਸੁਣ ਜਾਂਦੇ ਟਾਈਮ ਸਾਜਾ, ਇਹ ਉਹ ਉੱਠੇਗਾ ਉਹਦੇ ਪੈਰਾਂ ਥੱਲੇ ਚਾਦਰ ਵਿੱਚ ਗਈ, ਉਹ ਐ ਦੋ ਤਕੀ ਉਹ ਆਧਾਰ ਕਹਿਣਗੇ ਸਾਨੂੰ ਵੀ ਸਾਦੇ ਹੈ ਕਿਹੜਾ, ਕਬਰ ਉਹਦੀ ਸੱਤਰ ਹੱਥ ਇੱਧਰ ਸੱਤਰ ਹੱਥ ਇੱਧਰ ਸੱਤਰ ਇੱਧਰ ਖੁੱਲੀਏ, ਫਰਿਸ਼ਤੇ ਆ ਗਏ, ਲਵੀ ਕੋਈ ਉਹਦਾ ਤਕੀਆ ਪਿਆ ਰੱਖਦਾ, ਲਵੀ ਟੋਲ ਆ ਟੋ ਆਖਰ ਬੋ, ਓ ਦੱਸ ਤੂੰ ਕੌਣ ਹੈ? ਕਹਿੰਦਾ ਇੱਕ ਵਾਰੀ ਲੰਮਾ ਪਾਓ, ਓ ਮੈਨੂੰ ਲੰਮਾ ਪੈ ਕੇ ਵਿਖਾ ਤੂੰ ਲੱਗਦਾ ਕੀ ਹੋ ਜਾਏ, ਜਦੋਂ ਲੰਮਾ ਪੈ ਜਾਏਗਾ ਕੁਰਾਨ ਦੀ ਕਸਮੇ ਉਹ ਯਾਸਮੀਨ ਦੇ ਫੁੱਲ ਜਾ ਸ਼ਾਹ ਜੀ ਉਹਦੇ ਸੀਨੇ ਤੇ ਰੱਖੇਗਾ। ਹੁਣ ਸਮਝ ਆਈ ਅਸੀਂ ਕਬਰਾਂ ਤੇ ਫੁੱਲ ਕਿਉਂ ਰੱਖਦੇ ਹਾਂ? ਉਹ ਕਬਰ ਵਿੱਚ ਕੁਰਾਨ ਪਿਆ ਰੱਖਦਾ ਹੀ ਤੇ ਬਾਹਰ ਇਨਸਾਨ ਪਿਆ ਰੱਖਦਾ ਹੀ, ਕਹਿੰਦਾ ਹੁਣ ਤੇ ਦੱਸ। ਉਹ ਆਖੇਗਾ ਮੈਂ, ਉਹ ਕੀ ਕਹੇਗਾ? ਫਾਇਕੂਲ ਦਾਊ ਨੀ, ਮੈਨੂੰ ਛੱਡੋ, ਉਹਨਾਂ ਨੂੰ ਲੰਮਿਆਂ ਪਾਇਆ ਹੋਏਗਾ ਉੱਤੇ ਫੁੱਲ, ਹੱਤਾ ਦਹਾਬਾ ਉਹ ਮੈਂ ਘਰ ਜਾਵਾਂ, ਫਾਵਸ਼ੇਰਾ ਆਹਲੀ ਮੈਂ ਆਪਣੇ ਘਰਦਿਆਂ ਨੂੰ ਦੱਸਾਂ, ਮੈਂ ਆਪਣੇ ਘਰਦਿਆਂ ਨੂੰ ਜਾ ਕੇ ਦੱਸਾਂ ਮੇਰੀ ਟੌਰ ਕੀ ਹੈ, ਫਾਇਕਾਲ ਲਾਊ ਉਸਕੁਨ। ਉਹ ਕਹਿਣਗੇ ਆਰਾਮ ਨਾਲ ਸੌਂ ਯਾਰ, ਰਾਤ ਨੇ ਅੱਲਾ ਦੇ ਆਰਾਮ ਨਾਲ ਲੰਮਾ ਪੈ ਜਾ, ਕਿਆਮਤ ਤੱਕ ਇਹਨਾਂ ਨਮਕਾ ਨੌਮਾ ਤੇ ਲਰੂਸ ਉਹ ਜਿਵੇਂ ਵਹੁਟੀ ਸੌਂਦੀ ਹੈ ਨਾ, ਸੁਹਾਗ ਨਹੀਂ ਰਾਤੀ, ਉਹ ਫੁੱਲਾਂ ਤੇ ਲੰਮਾ ਪੈ ਜਾ ਤੇ ਇਹ ਯਾਸਵੀ ਨੂੰ ਸੁਘਦਾ ਰਹੋ, ਤੈਨੂੰ ਕੋਈ ਬੇਆਰਾਮ ਨਹੀਂ ਕਰਦਾ, ਲੈ ਯਾਰ ਹਵਾਲੇ ਰੱਬ ਦੇ।